अकैडमी राम स्वरूप पंखी साहित सभा वालों सब दोस्तों जी आया आखने अज का जो मन से जिसका तुम पता है कि ये श्री राम स्वरूप पंखी राम की 89 80 तमो है जी 99 साल अनवासी असी कहने 75 वासी है जी। ये सालगिरह असं मना जा रहे मना रहे तकरीबात हो रही ने और दुनिया भर चो लोग जो उन्होंने जी मां बोली की पंजाबी जबान की खिदमात ने सेवा में की सराहते पे ने अज का जरा असू गैर रस्मी रखे जी एक इस तरह का मंच के उन्होंने यादा साझिया करिए। वैसे भी कहने ने कि जरा दीवे तो दीवा बालता है पहले दीवे का चानन घट नहीं होंगे तो दूजे को भी लग जाता है लेकिन मेरा यह मन है कि कोई भी लिफाफी जरा है वो चानन सारे इको जहा होंगे सारे जग ले लेकिन जिस दिशा चो भी सूरज चढ़ रहा है वो दिशा बड़ी अहम होंगी अज उस पास जो चानन साढ़े इस मंच च आया वो डॉक्टर क्रांति पाल हरी ने जो उन्होंने घर के जी ने सपुत्र ने असं उन्होंने जिया आख रहे उन्होंने गल करते हैं बड़ा मैं माण योग महसूस कर रहा अपने आप में कि लगता है कि जिमें राम स्वरूप पंखी साढ़े च मौजूद ने जी उन्होंने दवा जन्म है अपने पुत्र की शक्ल च अज के इस जी मंच ये प्रधान ने अब साढ़े को नामवर कहानीकार अली अहमद अहमद जिन्हें कि लेंदे पंजाब तो तल लगे इन्हों का 12 परागे इन्होंने मां बोली सिलेख में कहानियां दिते ने और दरवेश बंदे ने अपने छोटे जे पिंड च बैठे हैं दुनिया पहुंचने उच्चा किया है तो इन्होंने 10 अवार्ड भी मिल चुके हैं 10 इंटरनेशनल अवार्ड जो मैं समझना साढ़े सारे पंजाबियों में एक फखर की गल है और पाकिस्तान तो जिन्हें भी वे अवार्ड ने मसूद खद्दरपोश वो सारे अवार्ड इन्होंने मिल चुके हैं तो वो कहते एक वक्त आता है कि एक भलवान कहता कि मैं उन्होंने घोलना नहीं सिर्फ मैं बह के देखना ही है तो जिन्हें अवार्ड हम मिल गए ने यह माशाला साढ़े लिए माण है अज की यह प्रधान ने साड़ी इस महफल के और जो तीजे साढ़े साथी ने अज नवी पीढ़ी चो जगदीप सिद्धू बहुत सोहने शायर कहानीकार लिखारी और सो जवान मैं समझना कि इकबाल ने कहा कि जवानों को पीरों का उस्ताद कर दे तो अलावा इकबाल की गल अभी देखिए कि नवी पीढ़ी साढ़े तो बहुत अगे जा रही है जो उन्होंने गल भी होती जगदीप सिद्धू तो बड़ा इस गलों ठट पैगी कि साबियां आने वाला जोड़ा है ज्यादा रोशन है क्योंकि साढ़ी नवी पीढ़ी से ज्यादा लाट है तो मैं सब दोस्तों जिया आखना जी और अभी भी जी गलबात शुरू करने तो पहला मैं अज रवायत तोड़ दिया है कि प्रधान ऑफिस से गल कर तो प्रधान ऑफिस से भी गल करेगा अपना प्रधानगी जरा खिताब होगा लेकिन मेरी ये चाह है कि एक कहानी भी ये बेट करना चाहते हैं राम स्वरूप पंखी राम जिन्हें पूरी जिंदगी अपनी कहानी देखने की और कहानी अज भी वह पराठा जो है वो परचा चल रहा है और जो रीचर डॉक्टर क्रांति पाल ने अजक और 16 शोध आया है जिन्होंने जिंदा रखे है अली अनवर साहब कहते मैं उन्होंने पेंट एक कहानी करनी है तो मैं तो जरूर करो साढ़े अज के प्रोग्राम की बड़ी अहम गल होगी कि तुम अपनी कहानी साझी करो फिर अभी गलबात लैके अगे तुर रहे हैं जी अली अनवर साहब जी अस्सलाम वालेकुम सारिआं नूं जी वालेकुम सलाम ए जनाब जी जी मेरे वास्ते बड़ी फखर दी गल है बड़ी मानजोग गल है कि राम स्वरूप अनखी साहब जिहड़े ने उन्हां दी जिहड़ी साध सभा है उन्हां दी याद विच जिहड़ा ये प्रोग्राम हो रहा है उहदे च मैनूं शिरकत करन दा मौका तुसां दित्ता है और कहानी पेश करन वास्ते भी क्या है मेरे वास्ते बहुत ज़्यादा मानजोग गल है 250 कहानियां मैं पता लगा है कि राम स्वरूप अनखी साहब ने लिखिया ने और इन्दे नाल नाल ओ एक पंजाबी कहानी नाम का परचा भी छापया जिंदा 100वां नंबर भी आ चुका है तो बड़ा वड्डा नाम बड़े वड्डे कहानीकार ते ओ ना कहानी पेश करन तो पहले मेरे को ना एक किताब सी ते उन्दे विच ना राम स्वरूप अनखी साहब की 7-8 लाइनां ने कुछ जहर कहानीकार पारख भी हुंदा है जी ते जिहड़ा फिर एडिटर भी होवे कोई परचा भी छापदा होवे ओह फिर बहुत वड्डा पारख होवेगा ते तां ही जहर है कि परचा छापेगा तो कुलवंत सिंह विरक दी किताब ते उन्होंने कोई 15-10-12 लाइनां ने राम स्वरूप अनखी साहब दियां ते पहले इजाजत होवे ते मैं वो पढ़ा उस तो बाद मैं कहानी इजाजत है जी क्यों नहीं आ जी
जी राम स्वरूप अनखी साहब जी ने कलवंत सिंह विरक बारे लिखते ने कि कलवंत सिंह विरक फोके अंडबरां विच नहीं पैंदा सी, ना तो उन्हें अपनी किसी किताब उत्ते गलबात करवाई ते ना उन्हूं अपने बारे तनकीदी लेख लिखवाण दी लालसा सी, उन्हूं अपने आप विच विश्वास सी, जो भी कहानी वह लिखता पैर रख के लिखता उन्हूं कोई तौखला नहीं सी कि वह किसी सियासत मगर नहीं लगता, उन्हें किसी अदबी जत्थेबंदी की कदे कोई परवाह ना की थी। बरीक छोहां ते तिखे एहसास छड़ जाण वालियां कहानियां दा लिखियार सी ओ साडा विरक, इसे कला विच ओदी महानता सी ते वड्याई, ओदे जै अंदाज वाला कहानीकार ना पहला कदे होया सी ते ना शायद बाद विच कदे हो सकेगा, विरक सिर्फ विरक सी। राम स्वरूप अनखी साहब जी, हुण मैं कहानी पेश करना जी। जी की कह रहे हो सर? मतलब ये पिछे मज बोल रही है, ये भी अनखी साहब दे नावलां दा कोई परिवार लग रही है, नेचुरल बिल्कुल हां जी, ये गावां ने इत्थे वधिया होईयां जा रहे, उन्होंने बोलना तां फिर आया जी, जी मैनूं बहुत सोहणा लग रहा है कि तुसीं कहानी मेरी बुद्धि दी कर रहे जी। जी करो जी, तुसीं कहानी ये मेरी किताब सी छपी जी, कहानत कहानी मेरी एक किताब छपी सी 2017 च जी। अच्छा आवाज आ रही है जी? हां जी आ रही है, बिल्कुल आ रही। अच्छा कहानी दा नाम है जी वड्डे सरदार दियां नसीहतां। अच्छा वाह जी, वड्डे सरदार दियां नसीहतां। वड्डा सरदार बीमार हो गया, ओदा इलाज करवाण लई ओनू वड्डे शहर दे वड्डे ते महंगे हस्पताल विच दाखिल करवा दिता गया। पैसे धेले दी कोई कमी नहीं सी, एक पैसा ही तसी जिहड़ा उन्हां वाधू कमाया सी, उन्हां दे इलाज लई पैसा पानी वांगू रोड़िया गया। वावा सारा खर्चा करवाण तो बाद सरदार साहब नूं पता लगा कि गल मुक गई है, चर लिया जिन्ना चरना सी, भज लिया जिन्ना भजना सी, हुण साइयां भजन कोई नहीं देना। उन्हूं अपने मरे हुए माँ प्यो रिश्तेदार खाबां विच दिसन लग पै, वो सारे उन्हूं अपने नाल लै जावण दे इशारे करदे, वह बतेरा कुसांदा अख चुरांदा पर वह बदोबदी ओदियां अखां सामे आ खलोंदे, मूहों चुप रहिंदे उन्हां दियां अखां बोलदियां, इशारे करदे उन्हां दे हथ बोलदे। सरदार साहब नूं यकीन हो गया कि चम दियां चलावण दे दिन मुक गए, उन्हां दी वह अख जिहदी कूरी नाल हमातड़ां दा पेशाब निकल जांदा सी हमेशा लई बंद होण वाली है, सब ठाठ बाठ छड के बंजारे दे लद जावण दे हुण दिन हुण नेड़े आ गए ने। सरदार साहब ने अपने दोवां पुत्रां नूं अपने कोल सद्या, बाकी सारे लोगों नूं कमरे विच्चों बाहर जावण लई आख दिता गया, सिर्फ वह तीनों कमरे विच रह गए, एक सरदार साहब ते दो उन्हां दे पुत्तर। उन्हां दोवां पुत्रां विच्चों एक तां हू बहू इन बिन उन्हां वर्गा सी, उन्हां दी जवानी दी तस्वीर, उंज तां उन्हां दी मालकी वाले उस पिंड विच दो तीन जवान मुंडे होर भी सन जिन्हां दे मुहांदरे सरदार साहब दी शक्ल सूरत नाल रलदे मिलदे सन, पर वह कोई सरदार साहब दे पुत्तर थोड़ा सन। सरदार साहब कुछ टिकटिकी ला के पुत्र वाल वेखदे रहे, उन्हां नूं अपनी जवानी दा वेला चेते आ गया, जवानी दा वह वेला जदों सूरज उन्हां दे सिर च लहिंदा सी, उन्हां दी बद्धी कोई छुड़ा नहीं सी सकदा, उदों मौत किन्नू याद सी, आप मुहारे ही सरदार साहब दा होका निकल गया। हंजवां ने अखां विच्चों सिमन लई जोर लाया पर सरदार साहब ने उन्हां नूं बाहर निकलण नहीं दिता। की होया जे वह मरण वाले सन, आखिर वह सरदार सन, इन्ना तो वह कर ही सकते सन। मैनूं पता लग गया मैं हुण बचना कोई नहीं, सरदार साहब ने आखना शुरू किया, अल्लाह तुहाडा साया साडे सिरां उत्ते कायम रखे, दोवां पुत्रां ने छेती नाल आख्या। सरदार ने उन्हां दी गल सुनी अनसुनी कर दिती, मरण तो पहलों मैं तुहानूं दोवां नूं कुछ नसीहतां करना चाहना आ। निक्के सरदारां एक दूजे वल वेख्या, अल्लाह बख्शे मेरे प्यो तुहाडे दादे ने अपने मरण तो पहलां मैनूं इह नसीहतां कीतियां सन, मेरे दादे अल्लाह उहदी रूह नूं पंध ना पावे अपने पुत्रां नूं इह सब कुछ आख्या सी। प्यो दी इह खुशकिस्मती हुंदी है कि उहनूं जांदी वारी आखरी वेले अपने पुत्रां नूं कुछ आखण दा मौका मिल जावे। उह पुत्र भी भागां वाले हुंदे ने जिहड़े प्यो दे आखरी वेले उहदे कोल मौजूद होवन। अब्बा असल गल क्यों नहीं पिया करदा, निक्कियां सरदारां सोचिया, उह काहली विच सन। शायद तुसी समझो कि मौत नेड़े वेख के मैं पगला गया हाँ,
मेरी सुरत मारी गई है, मेरे होश कायम नहीं ने, इहदे विच तुहाडा कसूर नहीं है। ये उम्र जिहड़ी तुहाडी है, इस उम्र विच बंदा हवा दे घोड़े उत्ते सवार हुंदा है, तुसीं वी काल विच हो। इस पर मैं मतलब की गल करना, मेरी पहली नसीहत ये कि तुसीं सरदार हो, सरदार ही रहोगे। खुद अपने आप नूं कदी सरदार नहीं आखना, खुद नूं सरदार समझो, पर जिहड़ी तुहाडी राया है उहनूं पता ना लगे कि तुसीं खुद नूं सरदार समझदे हो। जे इस गल दा उहनां नूं पता लग गया तां उह तुहाडे कोल आवण दी बजाय हौली हौली दूर होंदे जावणगे। जे तुसीं रयत विच्चों वड्डे नूं बजुर्ग, हाणी हाणी नूं भरा ते निक्के नूं पुत्तर आखोगे, तां उह तुहानूं खुद बखुद सरदार साहब आखणगे, ते बड़े चा बड़े फखर नाल ते बड़े हुम बड़ा हुम हमा के सरदार साहब आखणगे। लो जी, हुण इह वी करना पवेगा, इह तां कमी कमीन नूं सिर उत्ते बिठाउण वाली गल है। दोवां निक्कियां सरदारां दी इहो सोच सी। सरदार साहब जिवें उहनां दी सोच पढ़ ली, उह थोड़ा जिहा मुस्काए। जिहड़े सराहणे नाल उह ढों ला के बैठे सन, उहनूं अपने हत्थां नाल ठीक करन लगे तां दोवें पुत्तर भज के पै। इक पुत्तर सराहणा ठीक कीता ते दूजे उहनां नूं बड़े प्यार नाल सहारा दे के आराम नाल बैठण विच मदद कीती। सरदार साहब ने साह लै के दुबारा उत्थों ही तंद जोड़ी जिथों टुटी सी। लगदा है मेरी गल दी तुहानूं समझ नहीं आई। जे मैं तुहाडी पसंद वाली जबान विच गल करां तां शायद तुहानूं गल दी अहमियत दा पता लग जावे। मेरी उत्ते आखी दा होई गल दा मतलब सी, रियल पावर इज नॉट अबाउट फीयर, इट कम्स आउट ऑफ रिस्पैक्ट। सौखे लफ्जां विच इहदा मतलब है, इज्जत करो ते इज्जत करवाओ। मेरी गल सुनदे पै जे? जी जी अबा जान, मैं की आख्या भला? जी तुसा आख्या लोकां नूं डरा के हासिल कीती गई ताकत असल ताकत नहीं। असल ताकत डर तो नहीं, इज्जत एहतराम चो निकलदी है। निक्के पुत्र दस्या, सरदार साहब वड्डे पुत्र वल वेख्या। जी तुसा आख्या जे लोग तुहाथों डरदे हां तुहाडी इज्जत करदे ने तां तुसीं फेल हो। ये हकीकी इज्जत नहीं, ये झूठा मरतबा है। असल मरतबा यह है कि लोकी बगैर किसी खौफ दे दिलों बजानों तुहाडी इज्जत करन। ओ इज्जत जिहड़ी आप मुहारी उन्हां दे ना सिर्फ दिलों फुटे सगों दिमाग विच वी होवे, उस सम्मान दे बदले जिहड़ा तुसीं उन्हां नूं दित्ता। वड्डे पुत्तर अपनी समझ बूझ मुताबक जवाब दिता। शुक्र है गल तुहाडी समझ विच आ गई है। मैं बस इहदे विच इन्ना ही इजाफा करांगा कि जे कदे डराण दा मौका आवे ते हदों बाला डराओ। इन्ना डराओ कि एक नूं डरा के हज़ार बंदे नूं डरावण दा फायदा हासिल कर सको, पर सिर्फ उदों जदों डराया बिना सरदा ना हो। जी यही तां असीं सोचदे सां, सिर्फ प्यार नाल तां सरदारी नहीं ना हो सकती। वड्डा पुत्तर जरा खुश होके बोलिया। दूजी नसीहत ये कि शराब नहीं पीनी। सरदार साहब ने तिखी नज़र नाल पुत्रां नूं वेख्या। जी निके सरदार तां घबराए, जे जरूर ही पीनी है ते अपने मुलाजमां दे सामने रईयत दे पग बन बंदियां नाल रल के या अपने शरीकां नाल बह के कदे शराब नहीं पीनी। फिर शराब पीन दा फायदा? दोवां निक्कियां सरदारां दे ज़ेहन विच इक्को ही ख्याल ने सिर चुक्या। फिर उन्हां दोवां दे ज़ेहनां विच पता नहीं क्यों पिछले साल दा सुत्ता होया वाकया अंगड़ाई लै के जाग पिया। ज़्यादा पुरानी गल नहीं, उन्हां दे प्यो वड्डे सरदार साहब नूं किसे पासों चंगी शराब दियां वाह वाह बोतलां हथ आईयां तां उन्हां अपने बेलियां संगियां नूं इकट्ठियां रल के शराब पीन लई बुलाया। चाननी रात सी, उह सारे बार खुले विच इक मोटर ते अपड़े। उस मोटर ते सरदार साहब दा एक राहक अपनी बीवी, एक जवान धी ते एक पुत्तर समेत रहिंदा सी। उत्थे उन्हां रज शराब पीती ते फिर बद मस्त हो के सारे मोटर ते चुबच्चे विच अलफ नंगे नहांदे फिरे। होर जो कुछ कीता उहदा की दसना। शराब तुहाडे होश हवास उत्ते हमला करदी है, सरदार साहब आखदे पै सन। तुहानूं अपना आप भुल जांदा है, तुसीं कुछ इहो जिहा कर बैंदे हो जिहदे परों तुहाडा रोब दाब खत्म हो जांदा है। तुहाडा रोब खत्म होवेगा तां लोकां विच जुरत पैदा हो जाएगी। लोकां दी इह जुरत तुहाडी सरदारी लई हरगिज़ ठीक नहीं है। सरदार औरंगजेब ने आम लोकां विच बह के शराब पीन की गलती की। कुछ चिर बाद सरदार साहब उन्हां दे सिरां विच लित्तर मारदे पै सन ते ओ सरदार साहब दा सिर लित्तरां नाल पोला पै करदे सन। शराब पीन ते ज्यादा ही दिल करे तां अंदर वार के शराब पियो ते अंदरों कुंडी मार के पियो। इह की गल होई भला? ये शराब पी के रत्ती पूरा धूम तरक्का ही ना कीता तां शराब पीन दा फायदा? निक्कियां सरदारां मन ही मन विच सोचिया, पर ओ इह गल आखण दा हौसला ना कर सके। तीजी नसीहत ये
कि चोरी नहीं करवानी, डाके नहीं मरवाने, रस्सागीर नहीं बनना। जे तुसी रस्सा लैन लग पै तां पुलिस दी नज़र विच तुहाडी हैसियत एक सरदार वाली नहीं एक चोर वाली होवेगी। तुसी पुलिस दे काने हो जाओगे, फिर तुसी सरदार बन के थाने विच किस तरह वड़ोगे? नहीं वड़ सकोगे। जे कदे थाने वड़ोगे तां तुहाडा गलमा थानेदार दे ही हथ विच होवेगा। समझ गए जी? बिल्कुल। चौथी नसीहत, कन्ना दियां खिड़कियां खोल के सुनो, जना नहीं करना। रैयत दियां औरतां नूं मां भैण ते धी समझना है, वह तुहाडी पनाह विच ने। जे वाड़ी खेती नूं खाण लग पवेगी तां वह खेती तां फिर तबाह हो जाएगी। वाड़ दा काम हिफाजत करना है, तुसी उहनां दी वाड़ हो। निक्कियां सरदारां अखां चुका लईआं ते चोरी चोरी एक दूजे वल वेख्या। एडी करड़ी नसीहत, इहदे उत्ते अमल करना तां उह सोचदे पै सन। जे कदे जनाह करन तो बगैर ना सरदा होवे तां औरत दे घर नहीं जाना। पुछो इहदे विच की हिकमत है भला? क्योंकि सरदार चुप रहे, गैरत अन्नी हुंदी है, इह बंदे नूं अन्ना कर दिंदी है। बेगैरत तो बेगैरत बंदे विच वी कदे कदार गैरत जाग पैंदी है। सरदार फाजल किसी औरत दे घर चला गया। उस दिन उस औरत दे खामद नूं पिंडों वाहवा दूर खेतां विच पानी लाया होया सी। सवेर तो पहला उन्हें कोई नहीं सी आमना, पर वह वक्तों पहले आ गया। आके अगे आके वेख्या तो सरदार साहब उहदी बीवी कोल सुते हुए सन। खामन की सुती हुई गैट जाग पई, उहदी अखां विच खून उतर आया। उन्हें सारा नफा नुकसान भुल गया। उन्हें कई मार के सरदार की तौंद वड़ दी। याद रखो, सरदार उदों तई सरदार है जदों तई उहदे मोढ़िआं उत्ते उहदी तौंद सही सलामत है। तौंद वड़ी जावे तां एक आम लोथ ते सरदार की लोथ विच कोई फर्क नहीं रह जांदा। लाश तो बस लाश हुंदी है, भावें सरदार की होवे ते भावें किसी कमी कमीन दी। मेरे थोड़े राखे नूं कणा समझना जी। ठीक है अब्बा जान, दोवां सरदारां थोड़ा जिहा सिर झुका के आख्या। वड्डा सरदार कुछ चिर उन्हां नूं फखर नाल वेखदा रहा, फिर वह बैड उत्ते लम्मा हो गया ते उन्हें सुकून ते इतमान नाल अखां मिट लईआं। इह निक्कियां सरदारां लई चले जावण दा इशारा सी। उह पोले पैरीं बाहर आ गए। ये अब्बा जान की पाखदे सन? निक्के ने अपने वड्डे भरा तों पुछिआ। उन्हां अपनी सारी जिंदगी इन्हां गल्लां विचों किसे एक उत्ते भी चुप कर। वड्डा भरा उहदी अधूरी गल दा पूरा मतलब समझ गया। मरन वेले सारे सरदार इहो जिहियां नसीहतां ही अपनी औलाद नूं करदे ने। उन्हां दा काम सी नसीहतां करना, अपना काम सी सुनना। अगे जो होणा है उन्हां नूं पता है। अच्छा इह गल है? हाँ इहो गल है। आपां वी जे मौका मिलिया तां मरन वेले अपने पुत्तरां नूं इहो कुछ दस के जावांगे। बहुत शुक्रिया जी। राम स्वरूप पूरी हयाती कहानी दे सकी। अज सुन के समझ आया कि वह क्यों कहानी जुड़े रहे, क्योंकि आने वाले वेलिया च कहानी ने मुआशरे के ये चेहरे जोड़े ने लोगों को विखाने सन। तो धन्यवादी हाँ कि तुम उन्होंने सफर शामिल हो। अज बड़ा यह भी सोना दिन है कि असी सारे ने सुनया और पढ़िया श्री राम स्वरूप पंखी बारे। लेकिन एक शख्सियत सी अज डॉक्टर क्रांति पाल जी रहे, जिन्हें उन्होंने तरबीयत रहे, उन्होंने वतन गुजारिया। अभी चाहे उन्होंने यादा तो भी अज असी नौजवान गलबात करते रहिए, ताकि सुन वाले उन्होंने अपनी अखियां ने देख लिया इन्होंने जिंदानी। डॉक्टर कामराज की गुफ्तगु तो क्रांति साहब पहला मैं जगदीप सिद्धू भी चाहवागा वो जरूर अपने विचार सांझे कर खेत्र पे नवा आया बट मेरा पढ़न का रुझान है उदों पढ़ते भी रहे क्योंकि साडे इलाके क्रांति पर नानके मेरे नानके एको ही ने असी तो उन्होंने बड़ा जानी कि इस तरह पढ़िया। उन्होंने एक मैं गल दो चार गल् मैं बड़ी उन्होंने खूबसूरत लगदियां सी। उन्होंने साफ गोई बड़ी सी, है ना, वो स्पष्ट बिल्कुल स्पष्ट सी। मैं हूँ थोड़े दिन पहले एक इंटरव्यू पढ़ रहा है किसी परचे विच ते उन्होंने तो किसी उन्होंने पूछे इंटरव्यू जो मुलाकात करने वाले उन्होंने पूछा कि तुम परचे कढ़ते रहे हो, है ना, परचे तो तुम जिन्हों चंदा लेंदे उन्होंने फोटो वगैरह भी लगाते रहे हो
ਤੇ ਚੰਦੇ ਮੰਗ ਕੇ ਵੀ ਲੈਂਦੇ ਰਹੇ ਹੋ? ਕਹਿੰਦੇ ਹਾਂ ਯਾਰ, ਕੌਣ ਪਹਿਲਾਂ ਕੌਣ ਨਹੀਂ ਕਰਦਾ? ਕਹਿੰਦੇ ਸਾਰੇ ਕਰਦੇ ਨੇ, ਪਰਚੇ ਇਸ ਤਰ੍ਹਾਂ ਹੀ ਚੱਲਦੇ ਆ, ਤੁਹਾਨੂੰ ਨਹੀਂ ਪਤਾ ਕਿ ਪਰਚੇ ਇਸ ਤਰ੍ਹਾਂ ਹੀ ਚੱਲਦੇ ਹੁੰਦੇ ਨੇ? ਤੇ ਇਹਨਾਂ ਦੀ ਬੜੀ ਇਸ ਤਰ੍ਹਾਂ ਦੀ ਬੜੀ ਸਾਫ ਗੋਈ ਸੀਗੀ। ਤੇ ਜਦੋਂ ਉਹ ਇੱਕ ਹੋਰ ਵੀ ਉਹਨਾਂ ਨੇ ਪ੍ਰਸ਼ਨ ਕੀਤਾ ਕਿ ਉਹਨਾਂ ਨੂੰ ਕਿ ਤੁਸੀਂ ਬੜਾ ਯਾਨੀ ਕਿ ਪਹਿਲਾਂ ਪਹਿਲਾਂ ਕਿਤਾਬਾਂ ਤੁਸੀਂ ਖੁਦ ਯਾਨੀ ਕਿ ਛਪਵਾ ਕੇ ਪੈਸੇ ਇਕੱਠੇ ਕਰਕੇ ਤੁਸੀਂ ਵੇਚਦੇ ਰਹੇ ਹੋ? ਕਹਿੰਦੇ ਹਾਂ, ਜਿੰਨਾ ਚਿਕਰ ਰਿਐਲਿਟੀ ਨਹੀਂ ਮਿਲੀ ਤੇ ਉਹਨਾਂ ਚਿਰ ਵੇਚਦੇ ਰਹੇ ਹਾਂ। ਇਹ ਕੀ ਉਹ ਹੈ? ਉਹ ਇਸ ਤਰ੍ਹਾਂ ਬੜੇ ਸਪਸ਼ਟ ਸੀ, ਹਨਾ। ਮੈਂ ਉਹਨੂੰ ਦੇਖਿਆ, ਉਹ ਗੱਲ ਕੋਂਦੇ ਨਹੀਂ ਸੀ ਕਦੀ ਵੀ, ਹਨਾ, ਇਸ ਤਰ੍ਹਾਂ ਦੀ। ਮੈਂ ਕਾਫੀ ਉਹਨਾਂ ਦੀਆਂ ਮੁਲਾਕਾਤਾਂ ਖੰਗਾਲੀਆਂ ਵੀ, ਤੇ ਉਦੋਂ ਉਹਨਾਂ ਦੇ ਸੁਣਦੇ ਵੀ ਰਹਿੰਦੇ ਸੀ। ਸਿੱਧੀ ਸਪਸ਼ਟ ਗੱਲ, ਕੋਈ ਲੁਕੋ ਨਹੀਂ, ਕੋਈ ਉਹ ਨਹੀਂ, ਹਨਾ। ਔਰ ਇਸੀ ਜਿਹੜੀ ਇਸ ਤਰ੍ਹਾਂ ਦੀ ਉਹਨਾਂ ਦਾ ਯਾਨੀ ਕਿ ਉਹਨਾਂ ਦੀ ਲਿਖਤਾਂ 'ਚ ਵੀ ਇਸ ਤਰ੍ਹਾਂ ਸੀਗਾ, ਯਾਨੀ ਕਿ ਇੱਕ ਮਲਵਈ ਸੱਭਿਆਚਾਰ ਦੇ ਯਥਾਰਥ ਨੂੰ ਜਿਸ ਤਰ੍ਹਾਂ ਬਰੀਕੀ ਨਾਲ ਉਹਨਾਂ ਨੇ ਪੇਸ਼ ਕੀਤਾ। ਮੈਂ ਮੰਨਦਾ ਹੁੰਦਾ ਕਿ ਗੁਰਦਿਆਲ ਸਿੰਘ ਔਰ ਰਾਮ ਸਰੂਪ ਅਣਖੀ, ਜਾਨੀ ਕਿ ਉਸ ਆਪਣੇ ਇੱਕ ਸਮੇਂ ਦੇ ਦੋ ਯਾਨੀ ਕਿਸ ਤਰ੍ਹਾਂ ਨਾਵਲਕਾਰ ਹੋਏ ਨੇ, ਕਹਾਣੀਕਾਰ ਹੋਏ ਨੇ, ਜਿਹਨਾਂ ਨੇ ਮਲਵਈ ਸੱਭਿਆਚਾਰ ਨੂੰ ਬੜੀ ਬਰੀਕੀ ਨਾਲ ਪੇਸ਼ ਕੀਤਾ। ਤੇ ਔਰ ਮੈਨੂੰ ਰੀਅਲਿਸਟਿਕ ਹਮੇਸ਼ਾ ਇਹ ਲੱਗਦਾ ਹੁੰਦਾ ਕਿ ਰਾਮ ਸਰੂਪ ਅਣਖੀ ਦਾ ਜਿਹੜਾ ਯਾਨੀ ਕਿ ਪੇਸ਼ ਕਰਨ ਦਾ ਇੱਕ ਢੰਗ ਸੀਗਾ, ਉਹ ਥੋੜ੍ਹਾ ਜਿਹਾ ਗੁਰਦਿਆਲ ਸਿੰਘ ਨਾਲ ਵਿਲੱਖਣ ਸੀਗਾ। ਉਹ ਆਪਾਂ ਕ੍ਰਾਂਤੀਪਾਲ ਸਾਹਿਬ ਉਹਨਾਂ ਵੀ ਗੱਲ ਕਰਾਂਗੇ ਵੀ ਕਿਸ ਤਰ੍ਹਾਂ ਉਹਨਾਂ ਦਾ ਯਥਾਰਥ ਹੈ ਜਿਹੜਾ, ਉਹ ਕਿਸ ਤਰ੍ਹਾਂ ਵੱਖਰਾ ਸੀਗਾ, ਹਨਾ, ਮਲਵਈ ਸੱਭਿਆਚਾਰ ਤੇ ਉਹ ਕਿਸ ਤਰ੍ਹਾਂ ਨੇੜੇ ਸੀਗੇ ਗੁਰਦਿਆਲ ਸਿੰਘ ਹੋਰੀ ਤੇ ਆਪਣਾ ਰਾਮ ਸਰੂਪ ਅਣਖੀ, ਉਹਨੂੰ ਕਿਸ ਤਰ੍ਹਾਂ ਪੇਸ਼ ਕਰਦੇ ਨੇ। ਬਾਕੀ ਮੈਂ ਇਹ ਵੀ ਹੁਣ ਮੈਂ ਕਾਫੀ ਮੇਰਾ ਬਾਹਰਲੀਆਂ ਯਾਨੀ ਕਿ ਰਾਜਾਂ ਬਾਹਰਲੀਆਂ ਭਾਸ਼ਾਵਾਂ ਜਿਹੜੀਆਂ ਆਪਣੀਆਂ, ਸਿੰਧੀ ਲਗਾ ਲਓ, ਗੁਜਰਾਤੀ ਲਗਾ ਲਓ, ਹੋਰ ਭਾਸ਼ਾਵਾਂ ਨਾਲ ਮੇਰਾ ਸੰਵਾਦ ਹਮੇਸ਼ਾ ਹੁੰਦਾ, ਤਾਂ ਮੈਂ ਕਾਫੀ ਪਰਚਿਆਂ 'ਚ ਉਹਨਾਂ ਦੀਆਂ ਯਾਨੀ ਕਿ ਕਹਾਣੀਆਂ ਮੈਂ ਪੜ੍ਹੀਆਂ। ਮੈਨੂੰ ਬੜੀ ਹੈਰਾਨੀ ਭਰੀ ਖੁਸ਼ੀ ਹੋਈ ਕਿ ਸਾਡੇ ਕਹਾਣੀਕਾਰਾਂ 'ਚ, ਜਿਹੜੇ ਚੁਣਿੰਦਾ ਕਹਾਣੀਕਾਰਾਂ 'ਚ ਪੁਰਾਣੇ 'ਚ ਹਜੇ ਵੀ ਅਣਖੀ ਸਾਹਿਬ ਉਹਨਾਂ ਨੂੰ ਲੋਕ ਯਾਨੀ ਕਿ ਯਾਦ ਕਰਦੇ ਨੇ। ਮੈਂ ਕਾਫੀ ਸੰਗ੍ਰਹਿ ਦੇਖੇ, ਕਮਲੇਸ਼ਵਰ ਦਾ ਵੀ ਮੈਂ ਸੰਗ੍ਰਹਿ ਦੇਖਿਆ ਸੀ ਪਿੱਛੇ ਜਿਹੇ, ਤੇ ਉਹ 'ਚ ਵੀ ਉਹਨਾਂ ਦੀ ਕਹਾਣੀ ਸੀ ਤੇ ਕਹਾਣੀ ਕਲਾ ਬਾਰੇ ਵੀ ਕੁਛ ਸ਼ਬਦ ਤੇ ਲਿਖੇ ਹੋਏ ਸੀ, ਹਨਾ। ਤੇ ਬਸ ਮੈਂ ਇੰਨਾ ਕਹਾਂਗਾ, ਤੇ ਬਾਕੀ ਜੇ ਗੱਲਬਾਤ ਚੱਲੀ ਤਾਂ ਉਸ ਮੁਤਾਬਕ ਮੈਂ ਗੱਲਾਂ ਆਪਾਂ ਕਰਦੇ ਜਾਵਾਂਗੇ, ਤੇ ਮੈਂ ਕ੍ਰਾਂਤੀ ਹੋਰਾਂ ਨੂੰ ਇੱਕ ਦੋ ਗੱਲਾਂ ਵੀ ਜ਼ਰੂਰ ਪੁੱਛਣਾ ਚਾਹਾਂਗਾ। ਪਹਿਲਾਂ ਆਪਣੀ ਗੱਲ ਉਹਨਾਂ ਤੋਂ ਸੁਣਦੇ ਹਾਂ, ਹਨਾ, ਬਾਅਦ 'ਚ ਉਸ ਮੁਤਾਬਕ ਮੈਂ ਡਿਟੇਲ 'ਚ ਇਹਨਾਂ ਨਾਲ। ਡਾਕਟਰ ਕਰਾਮਤ ਮੁਗਲ ਬੜੀ ਮੁਹੱਬਤ ਨਾਲ ਉਹਨਾਂ ਦੱਸਿਆ ਕਿ ਇਹਨਾਂ ਨੇ ਬਹੁਤ ਸ਼ੁਰੂ 'ਚ ਮੰਤੂ ਸਾਹਿਬ ਤੇ ਕੰਮ ਕੀਤਾ, ਔਰ ਇਹਨਾਂ ਦੇ ਆਪਣੇ ਵੀ ਦੋ ਕਵਿਤਾ ਦੇ ਦੋ ਮਜ਼ਮੂਏ, ਦੋ ਕਿਤਾਬਾਂ ਆ ਚੁੱਕੀਆਂ ਨੇ, ਤੇ ਉਹ ਬਹੁਤ ਹੀ ਖੁਸ਼ੀ ਹੋਈ। ਤੇ ਉਹ ਅੱਜ ਸਰਲਾਣਾ ਕਹਿੰਦੇ ਸੀ ਕਿ ਉਹਨਾਂ ਦੇ ਕੋਈ ਤਾਲੀਮੀ ਬਾਰੇ ਪੰਜਾਬੀ ਪੜ੍ਹਾਉਂਦੇ ਨੇ, ਕੋਈ ਮੀਟਿੰਗ ਚੱਲ ਰਹੀ ਹੈ ਆਉਣ ਦਾ ਕਲਾਸਾਂ ਦੇ ਬਾਰੇ, ਤੇ ਮੈਂ ਵੀ ਚਾਹੁੰਦਾ ਕਿ ਜੋ ਵੀ ਸਾਰੇ ਹੋ ਕੇ ਸਾਨੂੰ ਜੁੜ ਜਾਣਗੇ, ਲੇਕਿਨ ਉਹ ਬਹੁਤ ਖੁਸ਼ ਸਨ ਤੁਹਾਡਾ ਸੁਣ ਕੇ ਤੁਸੀਂ ਆ ਰਹੇ ਹੋ। ਅਸੀਂ ਚਾਹਾਂਗੇ ਡਾਕਟਰ ਕ੍ਰਾਂਤੀਪਾਲ ਸਾਹਿਬ ਯਾਦਾਂ ਉਸ ਘਰ 'ਚ ਤੁਸੀਂ ਰਹੇ, ਇੱਕ ਤੁਹਾਨੂੰ ਫਖਰ ਹੁੰਦਾ ਹੈ ਇੰਨੇ ਵੱਡੇ ਤੁਸੀਂ ਪਿਓ ਦੇ ਪੁੱਤਰ ਹੋ, ਤੇ ਅਸੀਂ ਚਾਹੁੰਦੇ ਹਾਂ ਕਿ ਮਾਂ ਨੇ ਸਾਡੀ ਸਾਰੀ ਕੌਮ ਦਾ ਅੱਜ ਬਣਾਇਆ ਤਫਾਲ ਜੀ। ਮੈਂ ਸੁਬਾਹ ਨਾਲ ਇਹਦਾ ਲੋਗੋ ਬਣਵਾ ਰਿਹਾ ਸਾਂ ਸਰਕਾਰ ਦੇ ਨਾਂ ਤੇ, ਆਰਾਮ ਸਰੂਪ ਅਣਖੀ ਸਾਂ ਸਮਾਂ ਦਾ, ਤੇ ਉਹ ਲੋਗੋ ਤਸਵੀਰਾਂ ਦੇ ਵਿੱਚ ਐਡਜਸਟ ਹੋ ਰਿਹਾ ਸੀ, ਤੇ ਜਦੋਂ ਅਸੀਂ ਚਾਰ ਕਰਕੇ ਵੇਖੀਆਂ ਤੇ ਲੋਗੋ ਉਹਨਾਂ ਦੀ ਪੱਗ ਤੇ ਆ ਗਿਆ। ਤੇ ਉਹ ਮੈਂ ਕਿਹਾ ਦੇਖੋ ਯਾਰ ਕੈਸਾ ਕਮਾਲ ਹੈ ਕਿ ਉਹ ਜਿੱਥੇ ਆਉਣਾ ਚਾਹੀਦਾ ਸੀ ਨਾ, ਲੱਗ ਰਿਹਾ ਕਿ ਉੱਥੇ ਬਿਲਕੁਲ ਬਿਲਕੁਲ ਕੋਈ ਅਮਾਰ ਲੱਗਾ ਹੋਇਆ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਮੈਂ ਸ਼ੁਕਰੀਆ ਅਦਾ ਕਰਨਾ ਕਿ ਤੁਸੀਂ ਸਾਨੂੰ ਇਸ ਮੰਚ ਤੇ ਅਣਖੀ ਸਾਹਿਬ ਹੋਰਾਂ ਨੂੰ ਤੁਸੀਂ ਯਾਦ ਕੀਤਾ, ਔਰ ਦੂਸਰਾ ਹੈ ਕਿ ਇਹਨਾਂ ਦਿਨਾਂ 'ਚ ਯਾਦ ਕੀਤਾ ਜਦੋਂ ਕਿ ਉਹਨਾਂ ਦਾ ਕੱਲ੍ਹ ਜਨਮ ਦਿਨ ਹੈ 28 ਤਰੀਕ। ਅਤੇ ਇੱਕ ਇਹ ਹੈ ਵੀ ਬੜੀ ਮੈਂ ਜਦੋਂ ਇਹ ਤੁਹਾਡਾ ਪ੍ਰੋਗਰਾਮ ਚੱਲ ਰਿਹਾ ਸੀ, ਮੈਨੂੰ ਉਹਦੀ ਸੂਚਨਾ ਮਿਲਦੀ ਰਹਿੰਦੀ ਸੀਗੀ ਬੈਂਤ ਦੇ ਥਰੂ ਕਿ ਅਸੀਂ ਇੱਦਾਂ ਇਹ ਪ੍ਰੋਗਰਾਮ ਕਰ ਚੁੱਕੇ ਹਾਂ, ਅਤੇ ਅੱਜ ਚੌਥਾ ਜਾਂ ਸ਼ਾਇਦ ਪੰਜਵਾਂ ਤੁਹਾਡਾ ਇਹ ਹੈਗਾ ਇਹ। ਉਹ ਮੈਂ ਸੋਚ ਰਿਹਾ ਸੀਗਾ ਇੱਥੇ, ਮੈਂ ਕਿਹਾ ਵੀ ਇਸ ਚੀਜ਼ ਦਾ ਜਿਹੜਾ ਹੈ ਵੀ ਉਹ ਦੋਨੇ ਮਤਲਬ ਕਿ ਜਿਹੜੀ ਮੁਹੱਬਤ ਹੈ ਕਿਸ ਤਰ੍ਹਾਂ ਦੀ ਬਣੀ ਹੋਈ, ਮੈਂ ਕਿਹਾ ਵੀ ਜੇ ਅਣਖੀ ਸਾਹਿਬ ਖੁਦ ਹੁੰਦੇ ਤਾਂ ਉਹਨੂੰ ਬੜਾ ਇਸ ਚੀਜ਼ ਦਾ ਉਹ ਮਹਿਸੂਸ ਕਰਦੇ ਕਿ ਦੇਖੋ ਮੇਰੀ ਵੀ ਕਿੱਥੇ ਤੱਕ ਮੇਰੀ ਗੱਲ ਹੋ ਰਹੀ ਹੈ, ਕਿਉਂਕਿ ਕਈ ਵਾਰ ਲੇਖਕ ਜਿਹੜਾ ਹੈ ਉਹ ਆਪਣਾ ਕੰਮ ਕਰਕੇ ਚਲਾ ਜਾਂਦਾ, ਉਹਦੀ ਅਗਲੀ ਨਸਲ ਜਿਹੜੀ ਹੈ ਉਹਨੂੰ ਯਾਦ ਕਰਦੀ ਹੈ,
ਔਰ ਉਸਦਾ ਜਿਹੜਾ ਹੈ ਵੀ ਉਹ ਭਲੇ ਇੱਕ ਤਰ੍ਹਾਂ ਦਾ ਇਮੋਸ਼ਨਲ ਹੈ ਜਿਹੜਾ ਕਿ ਮੈਂ ਉਹਦੇ ਬਾਰੇ ਸ਼ਬਦ ਮੇਰੇ ਕੋਲ ਬਹੁਤ ਘੱਟ ਨੇ ਕਿਉਂਕਿ ਉਹਨਾਂ ਅਨਬਰ ਸਾਹਿਬ ਨੇ ਜਿਹੜੀ ਕਹਾਣੀ ਸੁਣਾਈ ਬੜੀ ਪ੍ਰਤੀਕਾਤਮਕ ਕਹਾਣੀ ਸੁਣਾਈ ਉਹ ਦੇਖੋ ਤੁਸੀਂ ਉਹ ਪਤਾ ਨਹੀਂ ਉਹਨਾਂ ਨੇ ਪੜ੍ਹ ਕੇ ਸੁਣਾਈ ਹੈ ਜਾਂ ਜਿਵੇਂ ਸਟੋਰੀ ਟੈਲਿੰਗ ਉਹਨਾਂ ਨੇ ਇੱਕ ਆਮ ਕਹਾਣੀ ਸੁਣਾਈ ਹੈ ਦੇਖਣ ਉਹ ਬੜੀ ਪ੍ਰਤੀਕਾਤਮਕ ਕਿਤਾਬ ਤੋਂ ਪੜ੍ਹ ਕੇ ਕਿਤਾਬ ਤੋਂ ਪੜ੍ਹ ਕੇ ਸੁਣਾਈ ਮੈਂ ਆਪਦੀ ਕਿਤਾਬ ਚ ਪੜ੍ਹੀ ਹੈ ਜੀ ਚਲੋ ਜੀ ਹਾਂ ਨਹੀਂ ਦੇਖਣਾ ਤੁਸੀਂ ਪੜ੍ਹ ਕੇ ਚਾਹੇ ਤੁਸੀਂ ਪੜ੍ਹ ਕੇ ਵੀ ਸੁਣਾਈ ਉਹ ਪਰ ਉਹ ਐਂ ਲੱਗਦਾ ਜੀ ਤੁਸੀਂ ਸਾਡੇ ਨਾਲ ਗੱਲਾਂ ਕਰ ਰਹੇ ਹੋ ਹੈ ਨਾ ਵੀ ਜੀ ਬੜੀ ਮੁਕਾਬਲਾ ਲੱਗ ਰਿਹਾ ਬਿਲਕੁਲ ਹਾਂ ਕਿਉਂਕਿ ਬੜੀ ਬਹੁਤ ਸਮੱਸਿਆ ਹੈ ਨਾ ਕਿਉਂਕਿ ਜਿਹੜੀ ਹੈ ਨਾ ਕਹਾਣੀ ਪੜ੍ਹਨ ਨਾਲ ਸੰਬੰਧ ਰੱਖਦੀ ਹੈ ਸੁਣਾਉਣ ਨਾਲ ਸੰਬੰਧ ਨਹੀਂ ਰੱਖਦੀ ਪਰ ਜਦੋਂ ਤੁਸੀਂ ਉਹ ਮੈਨੂੰ ਸੁਣਾਈ ਕਹਾਣੀ ਤਾਂ ਤੁਹਾਡੇ ਕਹਾਣੀ ਸੁਣਾਉਣ ਦੇ ਦਾ ਜਿਹੜਾ ਉਹਦਾ ਲਹਿਜਾ ਸੀ ਜਾਂ ਜਿਹੜੀ ਤੁਸੀਂ ਸਮਰਤੀਆਂ ਨਾਲ ਸਾਨੂੰ ਜੋੜਤਾ ਤਾਂ ਮੇਰੇ ਦਿਮਾਗ 'ਚ ਚੱਲ ਰਿਹਾ ਸੀ ਵਾਹ ਮੈਨੂੰ ਐਂ ਮੈਂ ਭੁੱਲ ਹੀ ਗਿਆ ਵੀ ਤੁਸੀਂ ਕਹਾਣੀ ਸੁਣਾ ਰਹੇ ਸੀ ਮੈਂ ਤੁਹਾਡੀਆਂ ਮੈਨੂੰ ਐਂ ਲੱਗ ਰਿਹਾ ਸੀ ਤੁਸੀਂ ਮੈਨੂੰ ਇੱਕ ਨਸੀਹਤ ਦੇ ਰਹੇ ਹੋ ਵੀ ਜੇ ਤੂੰ ਸਰਦਾਰ ਹੈ ਤਾਂ ਏਦਾਂ ਦਾ ਰੱਬ ਬਣ ਕੇ ਰਹਿ ਸਰਦਾਰ ਦਾ ਮਤ ਤਾਂ ਤੁਹਾਨੂੰ ਪਤਾ ਹੀ ਹੈ ਤੇ ਵੀ ਏਦਾਂ ਬਣ ਕੇ ਰਹਿ ਹਾਂ ਵੀ ਸਰਦਾਰੀ ਤਾਂ ਇਸੇ ਚੀਜ਼ 'ਚ ਹੀ ਹੁੰਦੀ ਹੈ ਉਹ ਮੈਂ ਤੁਹਾਡੀ ਤੁਹਾਡੀ ਕਹਾਣੀ ਦੇ ਬਹਿਣ 'ਚ ਇੰਨਾ ਬਹਿ ਗਿਆ ਮੈਨੂੰ ਐਂ ਲੱਗਣ ਲੱਗ ਗਿਆ ਵੀ ਜੇ ਵਾਕਈ ਅਸੀਂ ਸਰਦਾਰੀ ਰੱਖਣੀ ਹੈ ਤਾਂ ਆਹ ਚੀਜ਼ਾਂ ਦਾ ਤੁਹਾਨੂੰ ਘੱਟੋ ਘੱਟ ਧਿਆਨ ਰੱਖਣਾ ਪਏਗਾ ਮੈਂ ਇਸ ਤਰ੍ਹਾਂ ਹੋਇਆ ਕਿ ਮੈਂ ਇੱਧਰ ਪੰਜਾਬ 'ਚ ਕੰਮ ਕਰਦੇ ਕਰਦੇ ਮੇਰੀ 22-23 ਸਾਲ ਪਹਿਲਾਂ ਸਿਲੈਕਸ਼ਨ ਹੋ ਗਈ ਸੀ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਅਲੀਗੜ੍ਹ ਤੇ ਉੱਥੇ ਭਾਰਤ ਦੀਆਂ ਜਿਹੜੀਆਂ ਹੈਗੀਆਂ ਨੇਗੀਆਂ ਭਾਰਤ ਦੀਆਂ ਭਾਸ਼ਾਵਾਂ ਦਾ ਇੱਕ ਵਿਭਾਗ ਹੈ ਲੇਕਿਨ ਉਹਦਾ ਬਦਕਿਸਮਤੀ ਨਾਲ ਉਹਦਾ ਜਿਹੜਾ ਨਾਮ ਹੈ ਉਹ ਮੋਡਰਨੀਟੀਅਨ ਲੈਂਗੁਏਜ ਹੈ ਲੇਕਿਨ ਜਿਹੜੀਆਂ ਉਹ 'ਚ ਭਾਸ਼ਾਵਾਂ ਪੜ੍ਹਾਈਆਂ ਜਾਂਦੀਆਂ ਨੇ ਉਹ ਸਾਰੀਆਂ ਕਲਾਸਿਕ ਭਾਸ਼ਾਵਾਂ ਨੇ ਜਿਵੇਂ 'ਚ ਤੇਲਗੂ ਹੈ ਤਮਿਲ ਹੈ ਮਰਾਠੀ ਹੈ ਪੰਜਾਬੀ ਹੈ ਕਸ਼ਮੀਰੀ ਹੈ ਔਰ ਉਹਦੇ ਵਿੱਚ ਬੰਗਲਾ ਹੈ ਮਲਿਆਲਮ ਹੈ ਸੱਤ ਭਾਸ਼ਾਵਾਂ ਪੜ੍ਹਾਈਆਂ ਜਾਂਦੀਆਂ ਉਹਦੇ ਵਿੱਚ ਤੇ ਇੱਕ ਵਾਰ ਇਸੇ ਤਰ੍ਹਾਂ ਹੀ ਉਹਨਾਂ ਨੇ ਅਣਕੀ ਸਾਹਿਬ ਨੂੰ ਬੁਲਾਇਆ ਉੱਥੇ ਕੋਈ ਕਹਾਣੀ ਦਰਬਾਰ ਕਰਾਇਆ ਉਹਨਾਂ ਨੇ ਅੱਛਾ ਤੇ ਜਦੋਂ ਉਹਨਾਂ ਨੂੰ ਬੁਲਾਇਆ ਉੱਥੇ ਕਹਾਣੀ ਦਰਬਾਰ ਕਰਾਇਆ ਤਾਂ ਉਹ ਮੈਨੂੰ ਪੁੱਛਣ ਲੱਗ ਗਏ ਵੀ ਯਾਰ ਮੈਂ ਆਪਦੀ ਉੱਥੇ ਕਹਾਣੀ ਕਿਹੜੀ ਲੈ ਕੇ ਜਾਵਾਂ ਤੇ ਮੈਂ ਕਿਹਾ ਵੀ ਹਾਂ ਮੈਂ ਕਿਹਾ ਵੀ ਤੁਹਾਡੀਆਂ 150 ਤੋਂ ਉੱਪਰ ਮਤਲਬ ਕਿ ਉਦੋਂ ਕਿਉਂਕਿ ਬਾਅਦ 'ਚ ਨੋਵਲ ਲਿਖਣ ਲੱਗ ਗਏ ਸੀ ਉਹ ਅਫਸਾਨੇ ਮੈਂ ਲਿਖੇ ਸੀ ਮੈਂ ਕਿਹਾ ਵੀ ਇਸ ਤਰ੍ਹਾਂ ਵੀ ਤੁਹਾਡੀਆਂ ਕਹਾਣੀਆਂ ਜਿਹੜੀਆਂ ਹੈਗੀਆਂ ਨੇ ਨਾ ਉਹ 150 ਤੋਂ ਉੱਪਰ ਨੇ ਜਿਹੜੀ ਮਰਜ਼ੀ ਕਹਾਣੀ ਲੈ ਜਾਓ ਉਹ ਕਹਿੰਦੇ ਵੀ ਮੈਂ ਉਹ ਗੱਲ ਕਰਕੇ ਭੁੱਲ ਗਿਆ ਤੇ ਜਦੋਂ ਉਹ ਪਹੁੰਚੇ ਅਲੀਗੜ੍ਹ ਤੇ ਉਹਨਾਂ ਨੇ ਆਪਣੇ ਬੈਗ ਦੇ ਵਿੱਚ ਇੱਕ ਕਹਾਣੀ ਪੜ੍ਹੀ ਉਹ ਬੜੀ ਪੁਰਾਣੀ ਕਹਾਣੀ ਛਪੀ ਸੀ ਕਈ ਸਾਲ ਪਹਿਲਾਂ ਉਹ ਬਲਕਿ ਜਿਹੜਾ ਸਾਰਾ ਬਟਵਾਰਾ ਹੋਇਆ ਬਟਵਾਰੇ ਦੇ ਤੋਂ ਬਾਅਦ ਦੀ ਉਹ ਕਹਾਣੀ ਸੀ ਉਹਦਾ ਕਹਾਣੀ ਦਾ ਨਾਂ ਸੀ ਤੂੰ ਵੀ ਮੁੜਾ ਸਦੀਕ ਅੱਛਾ ਤੇ ਉਹ ਕਹਾਣੀ ਉਹਨਾਂ ਨੇ ਬੈਗ 'ਚ ਪਾਈ ਹੋਈ ਸੀ ਤੇ ਉੱਥੇ ਉਹਨਾਂ ਨੇ ਕਹਾਣੀ ਪੜ੍ਹਤੀ ਕਹਾਣੀ ਦਾ ਥੋੜ੍ਹਾ ਜਿਹਾ ਵਰਤਾਂਤ ਇੰਨਾ ਵੀ ਸਾਡੇ ਪਰਿਵਾਰ ਦੇ ਵਿੱਚ ਉੱਥੇ ਧੌਲਾ ਜਿਹੜਾ ਸਾਡਾ ਪਿੰਡ ਹੈ ਸਾਡੇ ਗੁਆਂਢ ਦੇ ਵਿੱਚ ਇੱਥੇ ਇੱਕ ਪਰਿਵਾਰ ਰਹਿੰਦਾ ਸੀਗਾ ਜਿਹੜਾ 47 ਵੜੇ ਉੱਧਰ ਉਹ ਚਲਾ ਗਿਆ ਬਟਵਾਰੇ ਦੌਰਾਨ ਤੇ ਉਹ ਉਹਨੂੰ ਕਹਿੰਦੇ ਨੇ ਵੀ ਜਦੋਂ ਉਹਨਾਂ ਨੂੰ ਐਂ ਲੱਗਣ ਲੱਗ ਗਿਆ ਵੀ ਅਖੀਰ ਦੇ ਵਿੱਚ ਥੋੜ੍ਹੇ ਜਿਹੇ ਹਾਲਾਤ ਠੀਕ ਹੋ ਗਏ ਵੀ ਉੱਧਰਲੇ ਬੰਦੇ ਇੱਧਰ ਵਾਪਸ ਆ ਰਹੇ ਨੇ ਉਹਨੂੰ ਕੋਈ ਦੱਸ ਦਿੰਦਾ ਤੇ ਉਹ ਫਿਰ ਉਹਨੂੰ ਕਹਿੰਦਾ ਵੀ ਯਾਰ ਤੂੰ ਆ ਜਾ ਵੀ ਕੋਈ ਗੱਲ ਨਹੀਂ ਹੈਗੀ ਵੀ ਸਾਡੇ ਕੋਲ ਜ਼ਮੀਨ ਪਈ ਹੈ ਵੀ ਤੇਰਾ ਘਰ ਆਪਾਂ ਐਂ ਕਰ ਦਾਂਗੇ ਜ਼ਮੀਨ ਵੀ ਤੈਨੂੰ ਦਵਾ ਦਾਂਗੇ ਵੀ ਤੂੰ ਬਸ ਮੋੜ ਆ ਕੇ ਮੈਡਮ ਕਿਵੇਂ ਕਰਕੇ ਵੀ ਤੇਰੇ ਜਾਣ ਜਿਹੜਾ ਹੈਗਾ ਵੀ ਉਹ ਠਹਿਰ ਗਿਆ ਤੇ ਮੈਂ ਉਹਨਾਂ ਨੂੰ ਜਦੋਂ ਕਹਾਣੀ ਹਾਂ ਕਹਾਣੀ ਉਹਨਾਂ ਨੇ ਪੜ੍ਹੀ ਕਹਾਣੀ ਪੜ੍ਹਨ ਤੋਂ ਬਾਅਦ ਮੇਰੇ ਕੋਲ ਗੈਸਟ ਹਾਊਸ ਉਹਨਾਂ ਦਾ ਬੁੱਕ ਸੀ ਤੇ ਮੇਰੇ ਕੋਲ ਆ ਕੇ ਹੋ ਰਹੇ ਤੇ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਵੀ ਤੁਸੀਂ ਕਹਾਣੀ ਬੜੀ ਇਹ ਚੁਣੀ ਵੀ ਤੂੰ ਹੀ ਮੁੜਾ ਸਦੀਕ ਇਹ ਕਹਾਣੀ ਲਿਆਏ ਇੱਥੇ ਮੈਂ ਕਿਹਾ ਵੀ ਇਹ ਅਲੀਗੜ੍ਹ ਯੂਨੀਵਰਸਿਟੀ ਹੈਗੀ ਹੈ ਵੀ ਤੁਸੀਂ ਮਤਲਬ ਵੀ ਤੁਹਾਡੇ ਮਨ 'ਚ ਕਿਵੇਂ ਆ ਗਿਆ ਵੀ ਮੈਂ ਇਹ ਕਹਾਣੀ ਤੋਂ ਵੀ ਹੋਰ ਬਹੁਤ ਜ਼ਿਆਦਾ ਅੱਛੀਆਂ ਕਹਾਣੀਆਂ ਨੇਗੀਆਂ ਪਰ ਇਹ ਕਹਾਣੀ ਤੁਸੀਂ ਕਿਉਂ ਲੈ ਕੇ ਆਏ ਇਹ ਉਹ ਮੈਨੂੰ ਉਹਨਾਂ ਨੇ ਇੱਕ ਹੋਰ ਕਹਾਣੀ ਇਹਦੇ ਵਿੱਚ ਬਣ ਗਈ ਜੀ ਜਦੋਂ ਮੈਂ ਮੇਰੇ ਨਾਲ ਗੱਲ ਕੀਤੀ ਮੈਨੂੰ ਕਹਿੰਦੇ ਵੀ ਕਹਿੰਦੇ ਹੁਣ ਸਦੀਕ ਤਾਂ ਇੱਥੇ ਆ ਨਹੀਂ ਸਕਦਾ ਵਾਪਸ ਸਦੀਕ ਤਾਂ ਮੁੜ ਕੇ ਆ ਨਹੀਂ ਸਕਦਾ ਕਹਿੰਦੇ ਵੀ ਮੈਂ ਉਹਦੇ ਵਿਹੜੇ 'ਚ ਇਹ ਕਹਾਣੀ ਤਾਂ ਪੜ੍ਹ ਕੇ ਸੁਣਾ ਸਕਦਾ ਬਹੁਤ ਜ਼ਬਰਦਸਤ
ਕਹਿੰਦੇ ਹਾਂ ਕਹਿੰਦੇ ਵੀ ਉਹ ਤਾਂ ਆ ਨਹੀਂ ਸਕਦਾ, ਕਹਿੰਦੇ ਚਲ ਮੈਂ ਇੱਥੇ ਉਹ ਹੁਣ ਅੱਛਾ ਫੇਰ ਕੀ ਹੋਇਆ ਵੀ ਉਹ ਗੱਲ ਜਦੋਂ ਕਹਾਣੀ ਪੜ੍ਹੀ ਤਾਂ ਉੱਥੇ ਤਿੰਨ ਚਾਰ ਲੈਫਟ ਦੇ ਬੰਦੇ ਸੀਗੇ ਜਿਹੜੇ ਉਹਨਾਂ ਨੇ ਕਹਾਣੀ ਬਾਰੇ ਕਿੰਤੂ ਪਰੰਤੂ ਸ਼ੁਰੂ ਕੀਤਾ ਵੀ ਉਹ ਗੱਲਾਂ ਕਰਨ ਲੱਗ ਗਏ ਵੀ ਇਹ ਇਮੋਸ਼ਨਲ ਹੈ, ਆਦਰਸ਼ਵਾਦ ਹੈ, ਉਹ ਕਿਵੇਂ ਵਾਪਸ ਉਤਾਰ ਸਕਦਾ ਹੈ। ਤੇ ਮੈਂ ਉਹ ਹੈ ਮੇਰੇ ਮਿੱਤਰ ਸੀ ਉਹ, ਤੇ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਵੀ ਇਹ ਇਹ ਜਿਹੜਾ ਸਦੀਕ ਆ ਉਹ ਵਾਪਸ ਤਾਂ ਆ ਸਕਦਾ, ਪਰ ਤੁਹਾਨੂੰ ਜਨਮ ਜਿਹੜਾ ਹੈਗਾ 1932 ਚ ਲੈਣਾ ਪਊਗਾ। ਜਿਹੜੇ ਬੰਦੇ ਇੱਕ ਅੱਲਾ ਤਾਲਾ ਆਪਾਂ ਨੂੰ ਇੱਕ ਦਿੰਦਾ ਇਸ ਤਰ੍ਹਾਂ ਦਾ ਮੌਕਾ ਵੀ ਅਸੀਂ ਸਿਰਜਣ ਪ੍ਰਕਿਰਿਆ ਚ ਪੈ ਜਾਂਦੇ ਹਾਂ, ਅਸੀਂ ਕਹਾਣੀਆਂ ਲਿਖਣ ਲੱਗ ਜਾਂਦੇ, ਨਾਵਲ ਲਿਖਣ ਲੱਗ ਜਾਂਦੇ ਹਾਂ, ਤੇ ਇਹ ਰੂਹਾਂ ਦੇ ਜਿਹੜੇ ਹੈਗੇ ਨੇ ਉਹਨਾਂ ਦਾ ਕੋਈ ਨਹੀਂ ਹੈ ਇਸ ਤਰ੍ਹਾਂ ਦਾ ਵੀ ਅਸੀਂ ਉਹਨਾਂ ਨੂੰ, ਕਿਉਂਕਿ ਪਰਖ ਪੜਚੋਲ ਨਾਲ ਨਾ ਸਾਰੀ ਚੀਜ਼ ਖਤਮ ਹੋ ਜਾਂਦੀ ਹੈ। ਜਦੋਂ ਅਸੀਂ ਆਪਣੇ ਆਪਣੇ ਯਾਰ ਨੂੰ ਦੋਸਤ ਨੂੰ ਵੀ ਪਰਖਣਾ ਸ਼ੁਰੂ ਕਰ ਦਈਏ ਤੇ ਉਹਦੇ ਵਿੱਚ ਕਮੀਆਂ ਸ਼ੁਰੂ ਹੋ ਜਾਂਦੀਆਂ ਨੇਗੀਆਂ, ਕਿਉਂਕਿ ਜਦੋਂ ਇਹ ਚੀਜ਼ਾਂ ਲਿਖੀਆਂ ਗਈਆਂ ਸੀਗੀਆਂ ਉਦੋਂ ਜਿਹੜਾ ਹੈਗਾ ਉਹ ਮੌਕਾ ਉਸ ਤਰ੍ਹਾਂ ਦਾ ਸੀਗਾ। ਜਿਵੇਂ ਉਹਨਾਂ ਨੇ ਮੈਂ ਦੇਖਿਆ ਉਹਨਾਂ ਦੇ ਨਾਵਲ ਅਤੇ ਕਹਾਣੀਆਂ ਵੀ ਜਿਹੜੇ ਮੈਂ ਕਦੇ ਦੇਖਦਾ ਹੁੰਦਾ ਵੀ ਇੱਕ ਇੱਕ ਜਿਹੜਾ ਕਲਚਰ ਹੈ ਨਾ ਉਹ ਜ਼ਰੂਰੀ ਨਹੀਂ ਗਾ ਵੀ ਜਦੋਂ ਅਸੀਂ ਦੂਰ ਚਲੇ ਜਾਂਦੇ ਹਾਂ ਤਾਂ ਸਾਥੋਂ ਬਹੁਤ ਸਾਰੀਆਂ ਚੀਜ਼ਾਂ ਵੀ ਦੂਰ ਚਲੇ ਜਾਂਦੀਆਂ ਨੇਗੀਆਂ। ਅਸੀਂ ਜਿੰਨਾ ਦੂਰ ਚਲੇ ਜਾਂਦੇ ਹਾਂ ਜਿਹੜੀਆਂ ਚੀਜ਼ਾਂ ਪਿੱਛੇ ਰਹਿ ਜਾਂਦੀਆਂ ਸਾਡੇ ਉਹ ਉਨੀਆਂ ਵੱਧ ਸਾਨੂੰ ਤੰਗ ਕਰਦੀਆਂ, ਪਰੇਸ਼ਾਨ ਕਰਦੀਆਂ। ਜਿਵੇਂ ਹੁਣ ਅਣਖੀ ਸਾਹਿਬ ਦੇ ਜਿੰਨੇ ਵੀ ਨਾਵਲ ਨੇ ਕਹਾਣੀਆਂ ਨੇ ਉਹਨਾਂ ਦੇ ਵਿੱਚ ਇੱਕ ਖਾਸੀਅਤ ਜਿਹੜੀ ਹੈਗੀ ਆ ਉਹ ਕੋਲੈਕਟਿਵ ਜਿਹੜਾ ਹੈ ਨਾ ਕਲਚਰ ਸਾਂਝਾ, ਜਿਵੇਂ ਅਸੀਂ ਸੱਭਿਆਚਾਰ ਉਹਦੇ ਉਹਦੇ ਜ਼ਰੂਰ ਉਹ ਪ੍ਰਤੀਕ ਨੇ। ਮਤਲਬ ਕਿ ਇਸ ਤਰ੍ਹਾਂ ਦੀਆਂ ਕਈ ਮੈਂ ਕਦੇ ਕਦੇ ਸੋਚਦਾ ਹੁੰਦਾ ਗਾ ਵੀ ਸਾਡਾ ਨਾ ਜਿਹੜਾ ਪਰਿਵਾਰ ਸੀਗਾ ਇਹ ਪੰਡਤਾਂ ਦਾ ਪਰਿਵਾਰ ਹੈਗਾ। ਬ੍ਰਾਹਮਣ ਪਰਿਵਾਰ 'ਚ ਅਸੀਂ ਪੈਦਾ ਹੋਇਆ ਅਤੇ ਮਾਰਕੰਡਾ ਸਾਡਾ ਖਾਨਦਾਨ ਹੈ ਅਤੇ ਮੇਰੇ ਜਿਹੜੇ ਬਜ਼ੁਰਗ ਸੀ ਉਹਨਾਂ ਨੂੰ ਗੋਸ਼ਤ ਬਹੁਤ ਪਸੰਦ ਸੀਗਾ ਅਤੇ ਉਹ ਜਿਹੜਾ ਸਦੀਕ ਸੀਗਾ ਅਤੇ ਉਹ ਸਦੀਕ ਦੇ ਘਰੇ ਗੋਸ਼ਤ ਬਣਦਾ ਸੀਗਾ ਅਤੇ ਫਿਰ ਉਹਦੇ ਘਰੇ ਵਗ ਜਾਂਦੇ ਇਹ ਖਾਣ ਉਹਦੇ ਘਰੇ ਖਾ ਖੂ ਕੇ ਉਹਦੇ ਘਰੇ ਤੇ ਫਿਰ ਵਾਪਸ ਆ ਜਾਂਦੇ ਜਾਂ ਕਿਤੇ ਈਦ ਹੁੰਦੀ ਜਾਂ ਹਨਾ ਰੋਜਿਆਂ ਦੇ ਦਿਨਾਂ ਵਿੱਚ ਕਿਤੇ ਨਾ ਕਿਤੇ ਚਲੇ ਜਾਂਦੇ ਉੱਥੇ ਉਹਦੇ ਗੁਆਂਢ ਦੇ ਮਿੱਤਰ ਸੀ ਉੱਥੇ ਖਾ ਜਾਂਦੇ। ਮੈਂ ਮੇਰੇ ਬਜ਼ੁਰਗਾਂ ਨੂੰ ਕਿਹਾ ਮੈਂ ਕਿਹਾ ਵੀ ਜਦੋਂ ਮੇਰੀ 98 ਦੇ ਵਿੱਚ ਸਿਲੈਕਸ਼ਨ ਹੋ ਗਈ ਅਲੀਗੜ੍ਹ ਯੂਨੀਵਰਸਿਟੀ 'ਚ ਅਤੇ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਵੀ ਗੋਸ਼ਤ ਦਾ ਸਦੀਕ ਦਾ ਤੁਸੀਂ ਖਾਧਾ ਅਤੇ ਕਰਜ਼ ਮੈਨੂੰ ਉਹਦਾ ਕਰਨਾ ਪੈ ਰਿਹਾ। ਕਹਿੰਦੇ ਤੁਹਾਡੀ ਦੋਸਤਾਨਾ ਸੰਬੰਧ ਸੀਗੇ ਅਣਖੀ ਸਾਹਿਬ ਨਾਲ? ਦੋਸਤਾਨਾ ਦੇ ਨਾਲ ਨਾਲ ਇੱਕ ਮੈਂ ਦੂਰੀ ਤੇ ਸੀ ਨਾ, ਉਹੀ ਤੁਹਾਨੂੰ ਦੱਸੀ ਜਾਂਦਾ ਵੀ ਜੇ ਤਾਂ ਮੈਂ ਹਰ ਰੋਜ਼ ਹੀ ਉਹਨਾਂ ਦੇ ਸਾਹਮਣੇ ਹੋ ਸਕਦਾ ਇੰਨਾ ਪਿਆਰ ਨਾ ਪੈਂਦਾ ਤੇ ਦੂਸਰਾ ਅੱਛਾ ਉਹ ਇਸ ਤਰ੍ਹਾਂ ਸੀਗਾ ਵੀ ਉਹ ਇੱਕ ਰਚਨਾਕਾਰ ਸੀਗੇ ਅਤੇ ਮੈਂ ਆਦਮੀ ਨੂੰ ਪਿਆਰ ਕਰਨ ਵਾਲਾ ਬੰਦਾ ਸੀਗਾ, ਉਹਨਾਂ ਨੂੰ ਪਤਾ ਲੱਗ ਗਿਆ ਵੀ ਬੰਦਾ ਥੋੜ੍ਹਾ ਜਿਹਾ ਠੀਕ ਹੈ, ਮੇਰੀ ਗੱਲ ਸਮਝ ਸਕਦਾ, ਜਾਂ ਮੇਰੀ ਗੱਲ ਕਰ ਸਕਦਾ ਗਾ। ਬਿਲਕੁਲ, ਸਾਡੇ ਪੰਗਾ ਇਹ ਹੈ ਨਾ ਵੀ ਸਾਡੇ ਸਾਰਾ ਪਰਿਵਾਰ ਆਦਮੀ ਨਹੀਂ ਨਾ ਹੁੰਦਾ ਹੈਗਾ, ਪਰਿਵਾਰ ਦਾ ਚੀਜ਼ਾਂ ਨੇਗੀਆਂ। ਹਾਂ, ਫਿਰ ਉਹ ਮੈਂ ਤੁਹਾਨੂੰ ਦੱਸ ਰਿਹਾ ਸੀ ਗੱਲ ਵੀ ਜਿਹੜਾ ਜਿਹੜੀ ਇੱਕ ਹੈ ਨਾ ਵੀ ਕਲਚਰਲ ਦੀ ਜਿਹੜੀ ਸਾਂਝ ਹੈ, ਜਿਹੜੀ ਮਨੁੱਖਤਾ ਦੀ ਸਾਂਝ ਹੈਗੀ ਹੈਗੀ ਉਹ ਬਹੁਤ ਬਹੁਤ ਵੱਡੀ ਸਾਂਝ ਆ। ਉਸਦੇ ਉਸਦੇ ਵਿੱਚ ਕੀ ਹੋਇਆ ਵੀ ਜਦੋਂ ਅਸੀਂ ਜਿਹੜਾ ਸਾਨੂੰ ਸਿਸਟਮ ਹੈ ਉਹ ਬਹੁਤ ਇਸ ਤਰ੍ਹਾਂ ਦੀਆਂ ਮਤਲਬ ਕਿ ਜਿਹੜੀਆਂ ਹੈਗੀਆਂ ਉਹ ਖੇਡਾਂ ਖੇਡਦਾ ਵੀ ਉਸ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਲੈ ਕੇ ਜਾਣਾ ਚਾਹੁੰਦਾ ਹੈਗਾ, ਹੈ ਨਾ, ਪਰ ਸਾਡੀ ਆਪਦੀ ਸ਼ਕਤੀ ਹੈ ਜਾਂ ਸਾਨੂੰ ਕੋਈ ਹੈ ਵੀ ਜਿਹੜੇ ਅਸੀਂ ਇਹਨਾਂ ਚੀਜ਼ਾਂ ਤੋਂ ਦੂਰ ਨਹੀਂ ਜਾ ਸਕਦੇ।
ਬਿਲਕੁਲ ਇਸੇ ਤਰ੍ਹਾਂ ਹੀ ਹੁਣ ਮੈਂ ਜਿਹੜਾ ਉਹਨਾਂ ਦਾ ਮੈਨੂੰ ਕਦੇ ਕਦੇ ਲੱਗਦਾ ਹੁੰਦਾ ਇਹ ਇੱਥੇ ਤੱਕ ਪਹੁੰਚ ਕੇ ਵੀ ਅਣਖੀ ਸਾਹਿਬ ਨੇ ਜਿਹੜੇ 15-16 ਨਾਵਲ ਲਿਖੇ 200 ਦੇ ਕਰੀਬ ਕਹਾਣੀਆਂ ਲਿਖੀਆਂ ਤੇ ਬਾਅਦ ਚ ਪੱਤਰਿਕਾ ਉਹਨਾਂ ਨੇ ਕਹਾਣੀ ਪੰਜਾਬ ਸ਼ੁਰੂ ਕੀਤੀ ਉਹ ਮੈਨੂੰ ਲੱਗਦਾ ਵੀ ਜਿਹੜਾ ਇਸ ਧਰਤੀ ਤੇ ਉਹ ਇਹ ਇੱਕ ਕੰਮ ਜਿਹੜਾ ਹੈ ਉਹ ਕਰਨ ਆਏ ਸੀ ਉਹਨਾਂ ਨੂੰ ਤੋਂ ਹੀ ਕੋਈ ਬਖਸ਼ਿਸ਼ ਸੀ ਇਸ ਚੀਜ਼ ਦੀ ਵੀ ਉਹਨਾਂ ਨੇ ਇੱਕ ਪਿੰਡ ਚੋਂ ਉੱਠ ਕੇ ਹਨਾ ਵੀ ਉਹਨਾਂ ਨੇ ਉੱਥੇ ਕਹਾਣੀਆਂ ਜੋੜਨੀਆਂ ਸ਼ੁਰੂ ਕੀਤੀਆਂ ਫਿਰ ਉਹਨਾਂ ਨੇ ਨਾਵਲ ਲਿਖੇ 500-500 ਪੇਜ ਦੇ ਨਾਵਲ ਲਿਖੇ ਉਹਨਾਂ ਨੇ ਪਰ ਪੰਜਾਬੀ ਦਾ ਬਹੁਤ ਵੱਡਾ ਪਾਠਕ ਵਰਗ ਉਹਨਾਂ ਨੇ ਪੈਦਾ ਕੀਤਾ ਲੇਕਿਨ ਉਹ ਅਖੀਰ ਦੇ ਵਿੱਚ ਜਿਹੜੀ ਉਹਨਾਂ ਦੀ ਬਲਕਿ ਜਿਹੜੀ ਲਾਸਟ ਜਿਹੜੀ ਉਹਨਾਂ ਦੀ ਕਲਮ ਸੀ ਜਿਹੜੀ ਉਹ ਜਿਹਦੇ ਨਾਲ ਉਹ ਉਹ ਇੱਕ ਆਮ ਸਧਾਰਨ ਜਿਹੜਾ ਮਨੁੱਖ ਹੈ ਉਹਦੇ ਨਾਲ ਉਹ ਹਮਦਰਦੀ ਉਹਦੇ ਨਾਲ ਜੁੜੀ ਹੋਈ ਸੀ ਉਹ ਕਿਉਂਕਿ ਉਹਨਾਂ ਨੂੰ ਐਂ ਲੱਗਦਾ ਸੀ ਵੀ ਉਹ ਇਸੇ ਕਰਕੇ ਉਹਨਾਂ ਦਾ ਸੁਭਾਅ ਵੀ ਇਸ ਤਰ੍ਹਾਂ ਦਾ ਸੀਗਾ ਕਈ ਵਾਰ ਇਹ ਲੱਗਦਾ ਸੀਗਾ ਵੀ ਆਪਾਂ ਇਸ ਤਰ੍ਹਾਂ ਦੇ ਬੰਦੇ ਨੂੰ ਮਿਲਦੇ ਹਾਂ ਆਪਾਂ ਨੂੰ ਲੱਗਦਾ ਵੀ ਇਹ 'ਚ ਕੱਢਣ ਪਾਉਣ ਨੂੰ ਕੀ ਹੈ ਪਰ ਉਹਨਾਂ ਨੂੰ ਐਂ ਲੱਗਦਾ ਹੁੰਦਾ ਸੀਗਾ ਵੀ ਇਹ ਇੱਕ ਮਨੁੱਖ ਹੈ ਇਹਦੇ 'ਚ ਕੱਢਣ ਪਾਉਣ ਨੂੰ ਬਹੁਤ ਕੁਛ ਹੈ ਕਿਉਂਕਿ ਅਸੀਂ ਪਹਿਲੇ ਹੀ ਆਪਣੇ ਆਪ ਨੂੰ ਸੋਚ ਲੈਂਦੇ ਹਾਂ ਵੀ ਅਸੀਂ ਬਹੁਤ ਅਸੀਂ ਤਾਂ ਵੱਖਰੀ ਕਿਸਮ ਦੀ ਨਸਲ ਹਾਂ ਅਤੇ ਲੇਕਿਨ ਅਸੀਂ ਉਹਨਾਂ ਜੋ ਮਿਲਦੇ ਹਾਂ ਤਾਂ ਫਿਰ ਉਹ ਉਹਨਾਂ ਦਾ ਬਲਕਿ ਇਸ ਤਰ੍ਹਾਂ ਦਾ ਪਤਾ ਲੱਗਦਾ ਹੈਗਾ ਫਿਰ ਇਹ ਹੈ ਵੀ ਮੈਨੂੰ ਇੱਕ ਹੋਰ ਵੀ ਹੈ ਕਿ ਉਹਨਾਂ ਦੀ ਨਾ ਇੱਛਾ ਬਹੁਤ ਸੀ ਪਾਕਿਸਤਾਨ ਆਉਣ ਦੀ ਮੈਨੂੰ ਦੱਸਦੇ ਹੁੰਦੇ ਕਹਿੰਦੇ ਮੇਰੀ ਬੜੀ ਇੱਛਾ ਹੈ ਕਿਉਂਕਿ ਉਹ ਕਾਰਨ ਕੀ ਸੀ ਉਹਨਾਂ ਦੀ ਤਾਲੀਮ ਸੀ ਜਿਹੜੀ ਉਰਦੂ ਭਾਸ਼ਾ 'ਚ ਸੀਗੀ ਉਹ ਅਤੇ ਉਹਨਾਂ ਨੇ ਸ਼ੁਰੂ ਦੇ ਵਿੱਚ ਹਾਂ ਸ਼ੁਰੂ ਦੇ ਵਿੱਚ ਜਿੰਨਾ ਵੀ ਬਲਕਿ ਉਹਨਾਂ ਨੇ ਕਹਾਣੀਆਂ ਵਗੈਰਾ ਪੜ੍ਹੀਆਂ ਤਾਂ ਉਹ ਮੇਰੇ ਕੋਲ ਹੁਣ ਵੀ ਉਹਨਾਂ ਦਾ ਖਜ਼ਾਨਾ ਪਿਆ ਹੈਗਾ ਉਹ ਸਾਰੀਆਂ ਪੱਤਰਿਕਾਵਾਂ ਜਿਹੜੀਆਂ ਹੈਗੀਆਂ ਉਹ ਤੁਹਾਡੇ ਵਿੱਚ ਇੱਧਰੋਂ ਛਪ ਕੇ ਆਉਂਦੀਆਂ ਹੁੰਦੀਆਂ ਬਹੁਤ ਸਾਰੀ ਦੇਰ ਤੱਕ ਤਾਂ ਅਲਿਆਸ ਘੁੰਮਣ ਸਾਹਿਬ ਨੇ ਉਹ ਭੇਜਦੇ ਰਹੇ ਉਹਨਾਂ ਨੂੰ ਫਿਰ ਉਹ ਚੁਗਤਾਈ ਸਾਹਿਬ ਨੂੰ ਉਹ ਭੇਜਦੇ ਰਹੇ ਇੱਕ ਪ੍ਰੋਫੈਸਰ ਆਸ਼ਕ ਰਹੀਰ ਸਾਹਿਬ ਨੇ ਉਹ ਭੇਜਦੇ ਰਹੇ ਹਾਂ ਇੱਕ ਉਹ ਪੰਖੇਰੂ ਪੱਤਰਿਕਾ ਕੱਢਦੀ ਹੁਸੈਨ ਸਾਹਿਬ ਸ਼ਾਇਦ ਜਿਹਨੇ ਪੂਰੇ ਹੋ ਗਏ ਹੁਣ ਉਹ ਇੱਕ ਉਹ ਉਹਨਾਂ ਨੇ ਕਾਫੀ ਹੁਸੈਨ ਹੁਸੈਨ ਸ਼ਾਹ ਜਾਂ ਹੁਸੈਨ ਸ਼ਾਹਿਦ ਹੋਵੇਗੇ ਉਹ ਸੀ ਹਾਂ ਜੀ ਉਹਨਾਂ ਨੇ ਕਾਫੀ ਭੇਜਿਆ ਇੱਕ ਪ੍ਰੋਫੈਸਰ ਆਸ਼ਕ ਰਹੀਲ ਸਾਹਿਬ ਬਾਹਰ ਰਹਿੰਦੇ ਨੇ ਉਹ ਅਲਿਆਸ ਘੁੰਮਣ ਸਾਹਿਬ ਇੱਕ ਉਹ ਤੁਹਾਡਾ ਬੜਾ ਮੋਟਾ ਅੰਕਲ ਕੱਢਦੇ ਸੀ ਉਹ ਕੁਲਵਕਤੀ ਲੇਖ ਹੋ ਗਏ ਸੀ ਇੱਕ ਤਰ੍ਹਾਂ ਨਾਲ ਉਹਨਾਂ ਨੇ ਕਾਫੀ ਅਨੁਵਾਦ ਕੀਤੀਆਂ ਜਗਬਾਣੀ ਇੱਧਰ ਪੱਤਰਿਕਾ ਜਿਹੜਾ ਅਖਬਾਰ ਸ਼ਬਦ ਉਹਦੇ ਵਿੱਚ ਤੇ ਨਾਵਲ ਜਮੀਲਾ ਹਾਸ਼ਮੋ ਸ਼ਾਇਦ ਕੀ ਉਹਨਾਂ ਦਾ ਨਾਮ ਹੈ ਕਈ ਵਾਰ ਇਹ ਹੈ ਤਾਂ ਮੇਰੀ ਇੱਕ ਮੇਰੀ ਆਪਣੀ ਪਰਸਨਲ ਗੱਲ ਹੈ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਵੀ ਇਹ ਸਾਡਾ ਕੋਈ ਰਿਸ਼ਤਾ ਹੈ ਬਲਕਿਆਂ ਦਾ ਭਾਵ ਕੋਈ ਇਸ ਤਰ੍ਹਾਂ ਦਾ ਇਸ ਤੁਸੀਂ ਧਰਮ ਨਾਲ ਲਾ ਲਓ ਇਸ ਕਾਇਨਾਤ ਨਾਲ ਲਾ ਲਓ ਸਾਡਾ ਕੋਈ ਰਿਸ਼ਤਾ ਜ਼ਰੂਰ ਹੈ ਜਿਸ ਕਰਕੇ ਜੋਤ ਜਿਹੜੀ ਹੈਗੀ ਹੈ ਜਲ ਬਲਕਿ ਚੱਲ ਰਹੀ ਹੈ ਪ੍ਰਗਟ ਹੋ ਰਹੀ ਹੈ ਅਤੇ ਉਹ ਜਦੋਂ ਗਏ ਤਾਂ ਫਿਰ ਉਹ ਸਾਡੇ ਘਰ ਦੇ ਵਿੱਚ ਨਾ ਇਸਲਾਮ ਦਾ ਕਾਫੀ ਪ੍ਰਭਾਵ ਸੀਗਾ ਕਿਉਂਕਿ ਉਹ ਪੀਰਾਂ ਫਕੀਰਾਂ ਦਾ ਕਰਨ ਕਰਕੇ ਫਿਰ ਚਿਰਾਗ ਸਾਡੇ ਘਰ ਪਤਾ ਚੱਲਿਆ ਵੀ ਜਲਦੇ ਰਹੇ ਨੇਗੇ ਤੇ ਗ੍ਰੈਂਡ ਮਦਰ ਹਾਂ ਮੇਰੀ ਦਾਦੀ ਕਾਫੀ ਮੰਨ ਰਹੀ ਹੈ ਫਿਰ ਤੁਸੀਂ ਸੋਚੋਗੇ ਕਿ ਮੇਰਾ ਮੇਰੀ ਜਿਹੜੀ ਮੇਰਾ ਵਿਆਹ ਹੈ ਉਹ 93 ਦੇ ਵਿੱਚ ਹੋਇਆ 1993 ਤੇ ਮੈਨੂੰ ਨੌਕਰੀ ਮਿਲੀ ਅਲੀਗੜ੍ਹ ਯੂਨੀਵਰਸਿਟੀ ਦੇ ਵਿੱਚ 98 ਦੇ ਵਿੱਚ ਤੇ ਮੇਰਾ ਨਾ ਫਰਜ਼ੰਦਾ ਉਹ 94 ਚ ਹੋਇਆ ਤੇ ਉਹਨਾਂ ਦਾ ਉਹਨਾਂ ਨੇ ਇਹਦਾ ਨਾਂ ਮੁਬਾਰਕ ਰੱਖਤਾ ਮੁਬਾਰਕ ਜਦੋਂ ਹਾਂ ਮੁਬਾਰਕ ਉਹਨੇ ਰੱਖਦਾ ਤੇ ਉਹ
ਕਹਿੰਦੇ ਵੀ ਮੈਂ ਜਦੋਂ ਅਲੀਗੜ੍ਹ ਗਿਆ ਤਾਂ ਮੇਰੇ ਸਿਰ 'ਤੇ ਹੁਣ ਕਿਹੜਾ ਪੱਗ ਸੀ ਉਹਨਾਂ ਨੂੰ, ਅਤੇ ਉਹ ਜਦੋਂ ਮੈਂ ਉਹਨੂੰ ਦੱਸਦਾ ਮੇਰੇ ਨਾਲ ਮੈਨੂੰ ਸਾਰੇ ਦੁਆ ਸਲਾਮ ਕਰਦੇ ਬੰਦੇ ਉਹ, ਅਤੇ ਦੁਆ ਸਲਾਮ ਕਰਨ ਤੋਂ ਬਾਅਦ ਅਤੇ ਕਈ ਵਾਰ ਇੱਦਾਂ ਦਾ ਵੀ ਹੁੰਦਾ ਵੀ ਮੈਂ ਬਾਜ਼ਾਰ 'ਚ ਜਾਂਦਾ ਕਿਸੇ ਮਾਰਕੀਟ ਦੇ ਵਿੱਚ, ਮੈਨੂੰ ਕੋਈ ਕੰਮ ਹੁੰਦਾ ਜਾਂ ਫਰਜ਼ ਕਰੋ ਕਿ ਮੈਂ ਆਪਦੀ ਕੋਈ ਚੀਜ਼ ਘੜੀ ਵਗੈਰਾ ਸਵਾਰਨ ਲਈ ਦਿੰਦਾ, ਤਾਂ ਉਹ ਬੰਦਾ ਮੈਨੂੰ ਕਹਿ ਦਿੰਦਾ ਜੇ ਫਰਜ਼ ਮੈਂ ਸਵੇਰੇ ਜਾਂਦਾ 10 ਵਜੇ, ਉਹ ਕਹਿੰਦਾ ਕੋਈ ਗੱਲ ਨਹੀਂ ਤੁਸੀਂ ਨਮਾਜ਼ ਤੋਂ ਬਾਅਦ ਆ ਜਾਣਾ ਅਤੇ ਲੈ ਜਾਣਾ। ਤੁਹਾਡਾ ਨਾਂ ਕੀ ਹੈ ਤਾਂ ਨਾਂ ਤੋਂ ਬੰਦੇ ਦਾ ਫਿਰ ਥੋੜਾ ਜਿਹਾ ਚਿਹਰਾ ਰੰਗ ਉਹਦਾ ਫਿੱਕਾ ਜਿਹਾ ਪੈ ਜਾਂਦਾ, ਪਰ ਉਹ ਇੱਕ ਵਾਰ ਦੂਰ ਉਹ ਹਾਂ ਕਈ ਵਾਰ ਇੱਦਾਂ ਵੀ ਹੁੰਦਾ ਵੀ ਮੈਂ ਯੂਨੀਵਰਸਿਟੀ ਵਿੱਚ ਤੁਰਿਆ ਜਾਂਦਾ ਹੁੰਦਾ ਅਤੇ ਮੈਨੂੰ ਨਾ ਸਾਰੇ ਬੰਦੇ ਦੁਆ ਸਲਾਮ ਕਰਦੇ ਆ, ਅਤੇ ਵਿੱਚ ਦੇ ਕੋਈ ਬੰਦਾ ਆ ਕੇ ਮੈਨੂੰ ਬੋਲਦਾ ਨਮਸਕਾਰ, ਉਹ ਮੈਨੂੰ ਨਾ ਇਹ ਲੱਗਦਾ ਜਿਵੇਂ ਮੇਰੇ ਕਿਸੇ ਨੇ ਤੀਰ ਮਾਰਿਆ ਹੋਵੇ, ਅਤੇ ਮੈਂ ਫਿਰ ਉਹ ਸੋਚਦਾ ਵੀ ਇਹ ਵੀ ਇਹਨੂੰ ਕਿਵੇਂ ਪਤਾ ਲੱਗ ਗਿਆ ਇਹ ਕਿਵੇਂ ਨਮਸਕਾਰ ਮੈਨੂੰ ਬੁਲਾਇਆ ਜਾਂਦਾ, ਸਾਡਾ ਕਲਚਰ ਤਾਂ ਇੱਥੇ ਸਲਾਮ ਦਾ ਹੈ, ਇਹ ਮੈਨੂੰ ਜਿਹੜਾ ਨਮਸਕਾਰ ਬੁਲਾ ਰਿਹਾ ਹੈ ਅਤੇ ਇਹ ਮੈਨੂੰ ਬੜਕੇ ਤੰਗ ਕਰ ਰਿਹਾ ਜਾਂ ਛੇੜ ਰਿਹਾ ਮੈਨੂੰ ਕੀ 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 ਕਰ ਰਿਹਾ ਕਿਸ ਤਰ੍ਹਾਂ ਪਹਿਚਾਨ ਤਾਂ ਮੈਂ ਤੁਹਾਨੂੰ ਹੀ ਦੱਸ ਰਿਹਾ ਸੀ ਵੀ ਜਦੋਂ ਮੈਂ ਉੱਥੇ ਗਿਆ ਤਾਂ ਮੈਨੂੰ ਇੱਕੋ ਮੇਰਾ ਫਰਜ਼ਾਂਦਾ ਬੇਟਾ ਉਹ, ਅਤੇ ਮੈਨੂੰ ਉਹ ਪੁੱਛਣ ਵੀ ਕੀ ਨਾਂ ਕੀ ਹੈ ਵੀ ਇਹਦਾ, ਅਤੇ ਮੈਂ ਕਿਹਾ ਵੀ ਇਹਦਾ ਨਾਂ ਮੁਬਾਰਕ ਹੈ, ਅਤੇ ਉਹ ਫਿਰ ਇਹੀ ਸਵਾਲ ਕਰਨ ਵੀ ਲੈ ਤੁਸੀਂ ਇਹਦਾ ਨਾਮ ਮੁਬਾਰਕ ਕਿਵੇਂ ਰੱਖਿਆ ਗਿਆ, ਤੁਸੀਂ ਤਾਂ ਸ਼ਰਮੇ ਪੰਡਿਤ ਹੁੰਦੇ ਹੋ, ਵੀ ਅਣਖੀ ਸਾਹਿਬ ਦਾ ਨਾਂ ਜਿਵੇਂ ਹੁਣ ਵੀ ਅਣਖੀ ਸਾਹਿਬ ਦਾ ਨਾਂ ਰਾਮ ਸਰੂਪ ਅਣਖੀ, ਅਤੇ ਉਹ ਦਾੜੀ ਰੱਖਦੇ ਨੇ ਅਤੇ ਪੱਗ ਬੰਨਦੇ ਨੇ, ਅਤੇ ਮੈਨੂੰ ਕਹਿੰਦਾ ਵੀ ਤੂੰ ਜਿਹੜਾ ਹੈਗਾ ਵੀ ਤੂੰ ਠੀਕ ਹੈ ਵੀ ਬ੍ਰਾਹਮਣ ਹੈਗਾ ਪਰ ਕਰਮ ਤੂੰ ਤਾਂ ਬ੍ਰਾਹਮਣ ਲੱਗਦਾ ਨਹੀਂ ਗਾ, ਅਤੇ ਫਿਰ ਕਹਿੰਦਾ ਵੀ ਬੱਚੇ ਦਾ ਨਾਂ ਜਿਹੜਾ ਹੈ ਤੁਸੀਂ ਮੁਬਾਰਕ ਰੱਖ ਰੱਖਿਆ, ਉਹ ਫਿਰ ਬੰਦੇ ਨੂੰ ਐਂ ਲੱਗਦਾ ਵੀ ਯਾਰ ਇਹ ਬੰਦੇ ਡੁਪਲੀਕੇਟ ਨੇ ਬੰਦੇ ਇਹ, ਕਾਰਨ ਕੀ ਹੋਇਆ ਨਾ ਜੀਵਨ 2-3-25 ਸਾਲ ਦੀ ਇੱਕ ਥੋੜੀ ਜਿਹੀ ਕਹਿੰਦੇ ਹੁੰਦੇ ਨੇ ਵੀ ਇੱਕ ਸਦੀ ਦੀ ਉਮਰ 25 ਸਾਲ, ਇੱਕ ਜਨਰੇਸ਼ਨ 25 ਸਾਲ ਉਮਰ ਹੈ ਇੱਕ ਜਨਰੇਸ਼ਨ, ਅਤੇ ਮੇਰੀ ਹੁਣ ਉਮਰ ਜਿਹੜੀ ਹੈਗੀ ਆ ਉਹ 53 ਦੀ ਹੈ, ਤੇ ਮੈਂ ਉਹ ਹਾਂ ਤੇ ਮੈਂ ਸੋਚਦਾ ਹੁੰਦਾ ਮੈਂ ਕਿਹਾ ਵੀ 53 ਤੱਕ ਆ ਕੇ 3 ਗਲਤੀਆਂ ਤਾਂ ਬਹੁਤ ਵੱਡੀਆਂ ਮੈਂ ਕਰ ਲਈਆਂ, ਤੇ ਇਸ ਤੋਂ ਬਾਅਦ ਨਾ ਕੋਈ ਗਲਤੀ ਹੋਵੇ, ਉਹ ਗਲਤੀ ਇਹ ਹੋ ਗਈ ਵੀ ਜਦੋਂ ਮੇਰਾ ਵਿਆਹ ਹੋਇਆ 93 'ਚ, ਉਦੋਂ ਪੰਜਾਬ ਦੇ ਵਿੱਚ ਇੱਕ ਮਤਲਬ ਕਿ ਸੰਕਟ ਦੀ ਲਹਿਰ ਚੱਲ ਰਹੀ ਸੀਗੀ, ਤੇ ਜਦੋਂ ਮੈਂ ਅਲੀਗੜ੍ਹ ਯੂਨੀਵਰਸਿਟੀ ਗਿਆ ਤਾਂ ਭਾਰਤ ਵਿੱਚ ਇੱਕ ਸੰਕਟ ਦੀ ਲਹਿਰ ਚੱਲ ਰਹੀ ਸੀ, ਤੇ ਉਹ ਹੋਇਆ ਕੀ ਵੀ 93 ਵਿੱਚ ਤਾਂ ਮੈਂ ਬ੍ਰਾਹਮਣ ਹੋ ਕੇ ਸਿੱਖਾਂ ਦੀ ਕੁੜੀ ਨਾਲ ਵਿਆਹ ਕਰਾ ਲਿਆ, 93 'ਚ ਬ੍ਰਾਹਮਣ ਹੋ ਕੇ ਸਿੱਖਾਂ ਦੀ ਕੁੜੀ ਨਾਲ ਵਿਆਹ ਕਰਾ ਲਿਆ, ਤੇ 98 ਦੇ ਵਿੱਚ ਮੁਸਲਿਮ ਕਲਚਰ ਦੇ ਵਿੱਚ ਜਾ ਕੇ ਮੈਂ ਨੌਕਰੀ ਕਰਨ ਲੱਗ ਗਿਆ, ਮਤਲਬ ਕਿ ਮੈਂ 3 ਧਰਮ ਮੇਰੇ ਇੱਥੇ ਮੋਢਿਆਂ ਦੇ ਹਿੰਦੂ ਮੁਸਲਮਾਨ ਤੇ ਸਿੱਖ ਉਹ ਬੈਠੇ ਰਹਿੰਦੇ ਨੇਗੇ, ਮੈਂ ਉਹਨੂੰ ਫਿਰ ਬੰਦੇ ਨੂੰ ਕਿਹਾ ਜਿਹੜਾ ਪੁੱਛਦਾ ਸੀਗਾ ਵੀ ਤੁਸੀਂ ਡੁਪਲੀਕੇਟ ਹੋ, ਮੈਂ ਕਿਹਾ ਵੀ ਡੁਪਲੀਕੇਟ ਬੰਦੇ ਇਹੋ ਜਿਹੇ ਹੋਣਗੇ, ਤੇ ਕਿਉਂਕਿ ਜੇ ਤਾਂ ਤੂੰ ਇਹ ਹੁਣ 3 ਧਰਮਾਂ ਦੇ ਦੀ ਮੁਹੱਬਤ ਆ, ਤੈਨੂੰ ਥੋੜ੍ਹੀ ਬਹੁਤ ਮੁਹੱਬਤ ਮਿਲੀ ਹੋਵੇ ਫਿਰ ਤਾਂ ਇਹਦੇ ਇਹਨਾਂ ਦਾ ਜਿਹੜਾ ਹੈ ਨਾ ਤੁਸੀਂ ਇਹਦਾ ਇਹਦੀ ਖੁਮਾਰੀ ਚੜ੍ਹ ਸਕਦੀ ਹੈ, ਨਹੀਂ ਤਾਂ ਫਿਰ ਉਹ ਹੈ ਤੇ ਉਹ ਤੇ ਮੈਂ ਇਹ ਸਾਰੇ ਪਿੱਛੇ ਦਾ ਜਿਹੜਾ ਮੇਰਾ ਪੂਰਾ ਜਿਹਨੂੰ ਕਹਿੰਦੇ ਨੇ ਵਿਅਕਤਿਤਵ ਹੈ, ਇਹਦੇ ਪਿੱਛੇ ਸਭ ਤੋਂ ਵੱਡੀ ਦੇਣ ਉਸ ਸਧਾਰਨ ਮਨੁੱਖ ਦੀ ਹੈ ਰਾਮ ਸਰੂਪ ਅਣਖੀ ਦੀ, ਜਿਹਨਾਂ ਦੀਆਂ ਖੂਨ ਸਾਡੀਆਂ ਨਾਲੀਆਂ 'ਚ ਦੌੜ ਰਿਹਾ ਹੈਗਾ, ਤੇ ਮੈਂ ਸੋਚਦਾ ਹਾਂ ਕਦੇ ਕਦੇ ਵੀ ਜੇ ਇੱਕੋ ਰਚਨਾਕਾਰ ਇੱਕ ਸਿਰਜਣਕਾਰ ਨਾ ਹੁੰਦੇ ਤਾਂ ਹੋ ਸਕਦਾ ਵੀ ਅਸੀਂ ਹੋਰ ਤਰ੍ਹਾਂ ਦੇ ਹੁੰਦੇ, ਤੇ ਇਹ ਹੈ ਬਸ ਹਾਂ ਉਹ ਇੱਕ ਗੱਲ ਜ਼ਰੂਰ ਹੈ। ਫਿਰ ਉਹ ਮੈਨੂੰ ਨਾ ਉਹ ਬਹੁਤ ਖੁਸ਼ ਹੁੰਦੇ, ਮੈਨੂੰ ਕਹਿੰਦੇ ਯਾਰ ਮੈਂ ਤੇਰੀ ਯੂਨੀਵਰਸਿਟੀ ਜ਼ਰੂਰ ਜਾਣਾ, ਫਿਰ ਉਹ ਜਦੋਂ ਉਹਨਾਂ ਦਾ ਮੂਡ ਬਣਦਾ ਯੂਨੀਵਰਸਿਟੀ ਆ ਜਾਂਦੇ ਮੇਰੇ ਕੋਲ ਉਹ, ਅਤੇ ਉੱਥੇ ਦੀਆਂ ਕਿਤਾਬਾਂ ਲਾਇਬ੍ਰੇਰੀ ਨੇ ਦੇਖ ਕੇ ਉੱਥੋਂ ਦੀ ਫਿਜ਼ਾ ਸਾਰਾ ਕੁਛ ਉਹ ਮੈਨੂੰ ਹੁਣ ਜਦੋਂ ਤੁਹਾਡੇ ਨਾਲ ਗੱਲ ਹੋਈ ਤਾਂ ਮੈਂ
ਤੁਸੀਂ ਹੈਰਾਨ ਮੰਨੋਗੇ ਵੀ ਮੈਂ ਕਿਸੇ ਤੋਂ ਡਰਦਾ ਨਹੀਂ ਕਦੇ ਵੀ, ਪਰ ਮੈਨੂੰ ਐਂ ਮੈਨੂੰ ਮਿਲ ਜੇ ਕੋਈ ਇਸ ਤਰ੍ਹਾਂ ਦੀ ਵੱਡੇ ਮਤਲਬ ਕਿ ਜਿਹਨੂੰ ਮੈਂ ਜਿਹਦੀ ਮੈਂ ਕਦਰ ਕਰਦਾ ਉਸ ਸ਼ਖਸੀਅਤ ਦੀ ਬੰਦੇ ਮੈਨੂੰ ਮਿਲ ਜਾਣ ਤਾਂ ਮੈਨੂੰ ਡਰ ਲੱਗਣ ਲੱਗ ਜਾਂਦਾ ਤੇ ਮੈਨੂੰ ਐਂ ਲੱਗ ਜਾਂਦਾ ਮੈਂ ਕਿਤੇ ਬੇਤਹਿਜੀਬਾ ਨਾ ਹੋ ਜਾਂਦਾ। ਜਦੋਂ ਮੈਂ ਗਿਆ ਤਾਂ ਉਦੋਂ ਮੈਂ ਇੱਕ ਕਵਿਤਾ ਲਿਖੀ ਸੀ, ਮੈਂ ਤੈਨੂੰ ਕਵਿਤਾ ਜ਼ਰੂਰ ਸੁਣਾਉਂਗਾ। ਉਹ ਹਾਂਜੀ ਆਵਾਜ਼ ਆ ਰਹੀ ਨਾ ਤੁਹਾਨੂੰ? ਹਾਂ, ਕਵਿਤਾ ਦਾ ਮੇਰੀ ਦਾ ਸਿਰਲੇਖ ਹੈ ਕਿ ਮੈਂ ਹਿੰਦੂ ਹਾਂ, ਮੈਂ ਹਿੰਦੂ ਹਾਂ, ਮੈਂ ਹਿੰਦੂ ਹਾਂ, ਹਿੰਦੂਵਾਦੀ ਨਹੀਂ। ਮੈਂ ਹਿੰਦੂ ਹਾਂ, ਹਿੰਦੂਵਾਦੀ ਨਹੀਂ। ਕਿਉਂ ਮੈਨੂੰ ਗਾਲਾਂ ਕੱਢਦੇ ਹੋ? ਮੈਂ ਹਿੰਦੂ ਹਾਂ, ਹਿੰਦੂਵਾਦੀ ਨਹੀਂ। ਕਿਉਂ ਮੈਨੂੰ ਗਾਲਾਂ ਕੱਢਦੇ ਹੋ? ਮੈਂ ਹਿੰਦੂ ਹਾਂ, ਹਿੰਦੂਵਾਦੀ ਨਹੀਂ। ਕਿਉਂ ਮੈਨੂੰ ਗਾਲਾਂ ਕੱਢਦੇ ਰਹਿੰਦੇ ਹੋ? ਮੈਂ ਤੇ ਇੱਕ ਫੈਕਟਰੀ ਦਾ ਕੰਮ ਆ। ਮੈਂ ਤਾਂ ਇੱਕ ਫੈਕਟਰੀ ਦਾ ਕੰਮ ਆ। ਮੁਹੰਮਦ, ਸ਼ਹਾਦਤ ਤੇ ਰਹੀਮ ਮੇਰੇ ਪੱਕੇ ਯਾਰ ਨੇ। ਬ੍ਰੇਕ ਵੇਲੇ ਉਹਨਾਂ ਸੰਗ ਰੋਟੀ ਖਾਂਦਾ ਹਾਂ। ਬ੍ਰੇਕ ਵੇਲੇ ਉਹਨਾਂ ਸੰਗ ਰੋਟੀ ਖਾਂਦਾ ਹਾਂ। ਅਜੇ ਕੱਲ ਦੀ ਗੱਲ ਹੈ, ਜਦੋਂ ਘਰ ਵਾਲੀ ਨੇ ਰੋਟੀ ਚ ਅਚਾਰ ਰੱਖਣਾ ਭੁੱਲ ਗਈ। ਕੱਲ ਦੀ ਗੱਲ ਹੈ, ਜਦੋਂ ਘਰ ਵਾਲੀ ਰੋਟੀ ਚ ਅਚਾਰ ਰੱਖਣਾ ਭੁੱਲ ਗਈ ਤਾਂ ਮੁਹੰਮਦ ਦੀ ਦਾਲ ਚ ਬੁਰਕੀਆਂ ਡਬੋ ਡਬੋ ਕੇ ਖਾਧੀ ਸੀ। ਰਹੀਮ ਬਿਨਾ ਕਹੇ ਰੋਟੀ, ਅਜੇ ਕੱਲ ਦੀ ਗੱਲ ਹੈ, ਜਦੋਂ ਕੱਲ ਦੀ ਗੱਲ ਹੈ, ਜਦੋਂ ਘਰ ਵਾਲੀ ਰੋਟੀ ਚ ਅਚਾਰ ਰੱਖਣਾ ਭੁੱਲ ਗਈ ਤਾਂ ਮੁਹੰਮਦ ਦੀ ਦਾਲ ਚ ਬੁਰਕੀਆਂ ਡਬੋ ਡਬੋ ਖਾਧੀ ਸੀ। ਰਹੀਮ ਬਿਨਾ ਕਹੇ ਦੋ ਬੀੜੀਆਂ ਜਲਾ ਲੈਂਦਾ ਹੈ। ਇਹ ਨਹੀਂ ਕਿ ਮੇਰੇ ਕੋਲ ਆਪਣਾ ਬੰਡਲ ਨਹੀਂ, ਇਹ ਨਹੀਂ ਕਿ ਮੇਰੇ ਕੋਲ ਆਪਣਾ ਬੰਡਲ ਨਹੀਂ, ਪਰ ਇਹ ਉਸਦੀ ਮੁਹੱਬਤ ਹੈ। ਸ਼ਹਾਦਤ ਤਾਂ ਮੇਰਾ ਗੁਆਂਢ ਚ ਰਹਿੰਦਾ ਹੈ, ਉਸਦੇ ਬਾਪ ਦੀ ਮੇਰੇ ਬਾਪ ਨਾਲ ਗੱਲ ਹੈ। ਉਹ ਇਕੱਠੇ ਈਦ ਮਨਾਉਂਦੇ ਹਨ, ਉਹ ਇਕੱਠੇ ਈਦ ਮਨਾਉਂਦੇ ਸਨ, ਉਸੇ ਤਰ੍ਹਾਂ ਜਿਵੇਂ ਮੈਂ ਤੇ ਮੇਰਾ ਯਾਰ ਸ਼ਹਾਦਤ। ਮੈਂ ਹਿੰਦੂ ਹਾਂ, ਹਿੰਦੂਵਾਦੀ ਨੇ। ਇਹ ਛੋਟੀ ਜਿਹੀ ਅਹਿਸਾਸ ਸੀਗਾ ਇੱਕ, ਕਿ ਜਦੋਂ ਇਨਸਾਨ ਦੀ ਗੱਲ ਹੋ ਰਹੀ ਸੀ ਔਰ ਖੁਸ਼ਬੂ ਆ ਰਹੀ ਹੈ ਨਿੱਕੀ ਸਾਹਿਬ ਦੀ, ਬੰਦਾ ਮਿਲੇ ਨਾ ਕੋਈ ਸੂਝਿਆ ਮਾਰਿਆ ਗਿਆ ਮਾਂ ਪਿਓ ਨਾਲ ਕਿਸ ਯੂਨੀਵਰਸਿਟੀ ਦਾ ਪੜ੍ਹਿਆ ਸਾਹਿਬ ਦਾ ਅਨੁਸਾਰ ਉਹ ਬਾਕੀ ਪ੍ਰਾਂਤੀ ਦੀ ਸ਼ਖਸੀਅਤ ਨਜ਼ਰ ਆ ਰਿਹਾ ਹੈ, ਇਹਨਾਂ ਦੇ ਸਮਾਜ ਨਜ਼ਰ ਆ ਰਹੇ ਤੇ ਇੱਧਰੋਂ ਸਾਡੇ ਦੂਸਰੇ ਜਿਹੜੇ ਮੈਂ ਬੇਨਤ ਬਾਜਵਾ ਸਾਹਿਬ ਨੂੰ ਦਰਖਾਸਤ ਕਰਾਂਗਾ ਕਿ ਜਿਹੜੇ ਗੁਰਮੁਖੀ ਕਮੈਂਟ ਨੇ ਉਹ ਪੜ੍ਹਨਗੇ ਤੇ ਜਿਹੜੇ ਦੂਜੇ ਮੈਂ ਪੜ੍ਹਦੇ ਨਾ ਸੁਰਿੰਦਰਪ੍ਰੀਤ ਭੱਠਾ ਸਾਹਿਬ ਕਹਿ ਰਹੇ ਨੇ ਕਿਉਂਕਿ ਸਾਹਿਬ ਸਾਹਿਬ ਦਾ ਦਰਵਾਜ਼ਾ ਸਨ ਤੇ ਡਾਕਟਰ ਸਾਹਿਬ ਧੰਨਵਾਦ ਕਰ ਰਹੇ ਨੇ ਔਰ ਸਾਡੇ ਦੋਸਤ ਨੇ ਭੁਪਿੰਦਰ ਸਿੰਘ ਬੈਦੀ ਹੋਰੀ ਉਹ ਵੀ ਅੱਜ ਦੇ ਪ੍ਰੋਗਰਾਮ ਬੜਾ ਪਸੰਦ ਕਰ ਮੁਸਤਫਾ ਅਨਵਰ ਲੈਂਦੇ ਪੰਜਾਬ ਚੋਂ ਬੜਾ ਵੱਡਾ ਸ਼ਹਿਰ ਸਾਡੇ ਗੁਰਦੁਆਰ ਦੀਪ ਗੁਰਿੰਦਰ ਹੋਈ ਸਾਨੂੰ ਆਰ ਮਾਨ ਸਾਹਿਬ ਔਰ ਜਸਵਿੰਦਰ ਮਾਨ ਸੁਖਦੇਵ ਜੋਗਾ
और मतलब लियाकत अली कमल मोर सहसा पंजाबी के लाहौर बैठे ने बड़े सीधे सीधे बिखारी ने तो सारे अगले प्रोग्राम बड़ा स्वाद ला रहे हैं और डॉक्टर कहते हैं गल प्यारियां ने कि दिल नहीं कर रहा कि बिल्च करेंगे तो असं एक टाइम नहीं ला कि जिनी मर्जी गल कर सू चंगा लगेगा तो जयंत बाला साहब जो गुरमुखी च कमेंट ने सब तो पहला तो सारे अज के मेहमानों को प्यार भरी सत श्री अकाल जी जिन्हें भी दोस्त जुड़े ने अच्छे निके सदे से राम सरूप की सहज सभा धौला का प्रधान होने के नाते मैं सारिया जी आया आखदा जी ते सहयोगी के तौर पर मैं कुछ नाम साढ़े दोस्त मिले मलक साहब बेनती करूं भी अगे तो आप एक फोन नंबर भी दे दिया करिए जिन्होंने कॉल करनी है वह जुड़ सकते हैं सुरेंद्र प्रीत कनिया जी रविंदर सिंह जी जुड़े ने साडे नाल सुखवीर जुगा जी बहुत बहुत धन्यवाद अनवर साहब नही दीप जी क्रांतिपाल साहब जी अनिमन कपड़े ने कहानीकार बहुत बहुत धन्यवाद अजीत अखबार तो जुड़े ने राजी जुड़े ने बहुत बहुत शुक्रिया इन्हों का मीडिया का जो कर रहे ने मोहन सिंह जी होर जुड़े ने बाकी आप अगले सैगमेंट के नाम पढ़ा जी मैं मलक साहब को बेनती करता वो मनावांगे क्योंकि जाने मगरों भी इधर कबूतर तकरीबात नहीं हुई फिल्म दी असि भी इन्होंने सीखे बेंत बागरे तो क्योंकि अपनी नवी पीढ़ी तो सीखना है क्रांति बेनती करा फिर हो सके जो इशू ने जो पंजाब कहानी के शाहमुखी च कराइए कुछ इशू फैलाए अगो सोचिए कि शायद दो पासे छपे ताकि कोशिश भी की जुड़न की मैं तो कविता कुछ ना जी साझे करना चाहना कुछ लाना शायरी का भी मेरा दिल नवा रंग लावा कविता चो मैं चीजें बालिया तो ले चान चुना चानन चिते रह चान अंबर तेरा नीला चिटा तू ला के वेख बारी धरती दे पिंडे ते होनी नवी मित सारी तू ला के वेख उडारी धरती दे पिंडे ते होनी नवी मित सारी ते नवी सारी का सुनेहा जो है वह हमेशा रहेगा अनखी साहब का और अज भी चल रहा है आने वाले समय च इस तो वे प्रोग्राम हो गए असि मान रखने हैं अज अस जो जुड़े हुए दोवे चो भी उन्होंने ना तो जुड़े हैं तो ये भी पता लगा कि जो बड़े बंद जान तो मगरों में कोई ना कोई काम करते रहते हैं बंदों ने जोड़न का उन्होंने तो दिक्कत जोड़ दी रही है तो
ਸ਼ਬਦ ਕਦੇ ਨਹੀਂ ਮਰਦੇ, ਉਹ ਆਪਣਾ ਅਸਰ ਛੱਡਦੇ ਨੇ। ਔਰ ਅੱਜ ਜਿਹਨੂੰ ਮੈਂ ਰਹਿੰਦਾ ਇੱਥੇ ਹੋਣਾ ਹੈ, ਜਗਦੀਪ ਸਿੱਧੂ ਦਾ ਹੋਣਾ ਹੈ ਔਰ ਡਾਕਟਰ ਕ੍ਰਾਂਤੀ ਹੋਣਾ ਦਾ, ਇਹ ਸਾਨੂੰ ਦੱਸਦਾ ਹੈ ਕਿ ਉਹਨਾਂ ਦੇ ਜਿਹੜੇ ਅਸਰ ਨੇ ਉਹਨਾਂ ਦੀ ਤਸਵੀਰ ਅੱਜ ਵੀ ਜੁੜਦੀ ਹੈ। ਵਾਰਿਸ ਸ਼ਾਹ ਸਦਾ ਹੀ ਜਿਉਂਦੇ ਨੇ ਜਿਹਨਾਂ ਕੀਤੀਆਂ ਨੇ ਕਰਨੀਆਂ। ਅਸੀਂ ਚਾਹਾਂਗੇ ਕਿ ਜਗਦੀਪ ਜੀ ਵੀ ਕੋਈ ਗੱਲ ਕਰਨ। ਕ੍ਰਾਂਤੀ ਭਾਜੀ, ਮੈਂ ਉਹਨਾਂ ਦੀਆਂ ਤਿੰਨ ਕਾਵਿ ਸੰਗ੍ਰਹਿ ਵੀ ਆਏ, ਦੋ ਤਾਂ ਯਾਨੀ ਕਿ ਮੌਲਿਕ ਕਾਵਸਰੇ ਸੀ, ਬਾਕੀ ਤੀਸਰੇ ਕਾਵਿ ਸੰਗ੍ਰਹਿ 'ਚ ਉਹਨਾਂ ਦੀਆਂ ਚੋਣਵੀਆਂ ਕਵਿਤਾਵਾਂ ਵੀ ਆਈਆਂ ਨੇ, ਹੈ ਨਾ? ਕੋਈ ਹੈ ਕਵਿਤਾ ਨੇੜੇ ਤੇੜੇ ਕੋਈ ਉਹਨਾਂ ਦੀ ਸੁਣਾਉਣ ਵਾਲੀ? ਅੱਛਾ ਅੱਛਾ, ਮੈਂ ਤੁਹਾਨੂੰ ਦੱਸ ਦੇਣਾ ਦੋਸਤਾਂ ਨੂੰ ਉਹਨਾਂ ਦੇ ਕਵੀ ਵੀ ਸੀ, ਅਨਖੀ ਸਾਹਿਬ ਕਵੀ ਵੀ ਸੀ, ਤੇ ਉਹਨਾਂ ਦੀ ਪਹਿਲੀ ਕਿਤਾਬ ਮਟਕ ਚਾਨਣ ਆਈ ਸੀਗੀ ਜੀ 1957 'ਚ, ਤੇ ਮੇਰੇ ਕਮਰੇ ਦਾ ਸੂਰਜ ਆਈ ਸੀਗੀ ਦੂਸਰੀ ਕਿਤਾਬ ਉਹਨਾਂ ਦੀ, ਤੇ ਤੀਸਰੀ ਚੋਣਵੀਆਂ ਕਵਿਤਾਵਾਂ ਦਾ ਸੰਗ੍ਰਹਿ ਆਇਆ ਸੀ ਬਲ ਦੇ ਅੱਖਰਾਂ ਦਾ ਸੁਨੇਹਾ, ਤੇ ਉਹ ਬਹੁਤ ਯਾਨੀ ਕਿ ਉਹਨਾਂ ਨੇ ਸਟੇਜੀ ਕਵਿਤਾ ਵੀ ਕਾਫੀ ਉਸ ਟਾਈਮ ਇਹਨਾਂ ਦੇ ਯਾਨੀ ਕਿ ਆਜ਼ਾਦੀ ਤੋਂ ਬਾਅਦ ਕਾਫੀ ਟਾਈਮ ਇਸ ਤਰ੍ਹਾਂ ਦੇ ਸੰਘਰਸ਼ ਚੱਲਦੇ ਰਹੇ ਆ, ਜੋ ਰਜਵਾੜਾ ਸ਼ਾਹੀ ਵਗੈਰਾ ਦੇ ਉਸ ਤਰ੍ਹਾਂ ਦੇ ਸੰਘਰਸ਼ ਚੱਲਦੇ ਸੀ, ਜਦੋਂ ਪੈਪਸੂ ਬਣਿਆ ਸੀਗਾ ਉਦੋਂ ਵੀ ਇਹ ਸਟੇਜ ਤੇ ਕਵਿਤਾਵਾਂ ਪੜ੍ਹਦੇ ਰਹੇ ਨੇ। ਸੋ ਤਾਂ ਹੀ ਉਹਨਾਂ ਨੂੰ ਮੈਂ ਕ੍ਰਾਂਤੀ ਭਰ ਨੂੰ ਵਾਈ ਨੂੰ ਬੇਨਤੀ ਕੀਤੀ ਸੀ ਜੇ ਕਵਿਤਾ ਉਹਨਾਂ ਦੀ ਕੋਈ ਨਜ਼ਦੀਕ ਹੈਗੀ ਹੈ ਤਾਂ ਚਲੋ ਫੇਰ ਕਿਤੇ ਜਾਂ ਕੱਲ ਜਦੋਂ ਵੀ ਇਸ ਤਰ੍ਹਾਂ ਦਾ ਮੌਕਾ ਮਿਲਦਾ ਤਾਂ ਉਹਨਾਂ ਦੀ ਕਵਿਤਾ ਮੈਂ ਸੁਣਦਾ, ਇੱਕ ਅੱਧੀ ਕਵਿਤਾ ਵੀ ਉਹਨਾਂ ਦੀ ਜ਼ਰੂਰ ਇਸ ਮੰਚ ਤੋਂ ਪੜ੍ਹੀ ਜਾਵੇ, ਤਾਂ ਕਿ ਉਹਨਾਂ ਦਾ ਕਵੀ ਵਜੋਂ ਵੀ ਇੱਕ ਹਾਜ਼ਰੀ ਲੱਗ ਸਕੇ। ਇੱਕ ਛੋਟੀ ਜਿਹੀ ਕਵਿਤਾ ਅਣਖੀ ਸਾਹਿਬ ਦੀ ਲੋਕ ਕਾਵ ਸੰਗ੍ਰਹਿ ਜਿਹੜਾ ਉਹਦੇ ਵਿੱਚ ਸਾਵਣ ਵਿੱਚ ਪਾਵੀਆਂ, ਕਵਿਤਾ ਨਾ ਸਾਵਣ ਵਿੱਚ ਪੁਣੀਆਂ, ਭਾਦੋਂ ਵਿੱਚ ਸਨ ਨਿਖਰੀਆਂ ਜੋ ਆਉਂਦੀਆਂ, ਭਾਦੋਂ ਵਿੱਚ ਸਨ ਨਿਖਰੀਆਂ ਜੋ ਸਭ ਤ੍ਰਿੰਜਣ ਦੀਆਂ ਕੁੜੀਆਂ ਆਉਂਦੀਆਂ, ਐਸਾ ਪਾਇਆ ਕੰਤ ਪਿਆਰੇ ਨੇ ਕਿ ਐਸਾ ਤੰਗ ਦਿੱਤਾ ਉਹਨਾਂ ਨੂੰ ਕਿ ਫਿਰ ਮੁੱਕ ਫਿਰ ਪੇਕੇ ਨਾ ਮੁੜੀਆਂ। ਛੱਡੀਆਂ ਨੂੰ ਕੁਝ ਸਮੇਂ ਲਈ ਸਾਵਣ ਵਿੱਚ ਅੱਜ ਗਈਆਂ, ਛੋਟੀ ਕਵਿਤਾ ਸੀ, ਹਰ ਰੋਜ਼ ਸਾਂਝੀਆਂ ਕਰਦੇ ਰਹਾਂਗੇ ਜੀ, ਛੋਟੀ ਛੋਟੀਆਂ ਕਲਮਾਂ ਉਹਨਾਂ ਨੂੰ ਯਾਦ ਕਰਦੇ ਰਹਾਂਗੇ। ਹਾਂ ਜ਼ਰੂਰ ਜਦ ਤੱਕ ਇਹ ਨਾ ਆਪਣਾ ਕੱਲ ਵੀ ਹੋਏਗਾ ਤਾਂ ਇਹ ਕਵਿਤਾ ਜ਼ਰੂਰ ਸਾਂਝੀ ਕਰਨਾ ਉਹਨਾਂ ਦੀ, ਹੈ ਨਾ? ਤੇ ਚਲੋ ਇੱਕ ਕਿਤਾਬ ਜਿਹੜੀ ਕਿਤਾਬ ਤੁਸੀਂ ਗੱਲ ਕਰ ਰਹੇ ਸੀ ਨਾ, ਉਹਨਾਂ ਦੀ ਅਲਮਾਰੀ ਚ ਇੱਕ ਕਿਤਾਬ ਕੱਢ ਲਿਆ ਮੈਂ, ਉਹਦੇ ਚ ਤੁਹਾਨੂੰ ਇੱਕ ਕਵਿਤਾ ਉਹਨਾਂ ਦੀ ਸੁਣਾਊਂਗਾ ਜਿਹੜੀ ਉਹ ਆਪ ਵੈਰੀ ਗੁੱਡ ਸੋਹਣੇ ਤੇ ਸਾਨੂੰ ਧੰਨਵਾਦੀ ਜੋੜਿਆ ਉਹਨਾਂ ਨੂੰ ਅਸੀਂ ਲੈ ਕੇ ਆਉਣਾ ਕੁਝ ਦਿਨਾਂ ਤੱਕ, ਅਸੀਂ ਚੜ੍ਹਦੇ ਰਹਿੰਦੇ ਪੰਜਾਬ ਦੋਵਾਂ ਚੋਂ ਅਰਸ਼ਾਦ ਸਿੱਧੂ ਹੋਰਾਂ ਦਾ ਅਸੀਂ ਧੰਨਵਾਦੀ ਹਾਂ, ਸ਼ੁਕਰੀਆ ਅਦਾ ਕਰਦੇ ਜੀ, ਤੁਹਾਡਾ ਸ਼ੁਕਰੀਆ ਅਦਾ ਕਰ ਰਹੇ ਹਾਂ ਜੀ, ਉਹ ਵੀ ਸ਼ੁਕਰੀਆ ਅਦਾ ਕਰ ਰਹੇ ਨੇ ਜੀ, ਤੁਹਾਡਾ ਉਰਾਦ ਕਰ ਲਓ ਇੱਥੇ ਆ ਰਹੇ ਨੇ ਜੀ, ਇੱਕ ਐਸੇ ਕੈਮਰੇ ਤੇ ਫੇਸ ਸ਼ੋਅ ਕਰ ਦੇਣ, ਕੋਈ ਗੱਲ ਨੀ। ਹਾਂਜੀ ਜੀ ਜੀ ਅਸਲਾਮ ਅਲੈਕੁਮ, ਬਹੁਤ ਸ਼ੁਕਰੀਆ, ਇਹ ਇਹ ਪੰਜਾਬੀ ਦੀ ਸੇਵਾ, ਅਸੀਂ ਤੇ ਸੇਵਾ ਹੀ ਕਰਦੇ ਫਿਰਦੇ ਆ ਜਨਾਬ, ਮੈਂ ਉਹ ਤੁਹਾਨੂੰ ਦੱਸ ਰਿਹਾ ਸੀ ਜਦੋਂ ਸ਼ੁਰੂ ਸ਼ੁਰੂ ਚ ਕਵਿਤਾਵਾਂ ਉਹਨਾਂ ਨੇ ਲਿਖਣੀਆਂ ਸ਼ੁਰੂ ਕੀਤੀ ਹੈ ਨਾ, ਉਹ ਅਸਲ ਦੇ ਵਿੱਚ ਨਾ ਅਣਖੀ ਸਾਹਿਬ ਬਾਰੇ ਮੈਂ ਇੱਕ ਗੱਲ ਸ਼ੁਰੂ ਲਿਖਣ ਤੋਂ ਲੈ ਕੇ ਵੀ ਚਲੋ ਸਾਡੇ ਜਿਹੜੇ ਹੈਗੇ ਨੇਗੇ ਉਹ ਪਿਤਾ ਸ਼੍ਰੀ ਰਹੇ ਤੇ ਉਹ, ਪਰ ਉਹਨਾਂ 'ਚ ਇੱਕ ਗੱਲ ਬੜੀ ਇਹ ਸੀਗੀ ਵੀ ਉਹ ਬੇਸਿਕਲੀ
ਜਿਹੜਾ ਹੈ ਨਾ ਵੀ ਇੱਕ ਇਨਸਾਨੀਅਤ ਦੀ ਜਿਹੜੀ ਮੁਹੱਬਤ ਹੈ ਰੋਮਾਂਸ ਜਿਹਨੂੰ ਬੋਲਦੇ ਨੇ ਤੇ ਉਹਦਾ ਉਹਨਾਂ ਨੇ ਸਾਰੀ ਉਮਰ ਖਹਿੜਾ ਨਹੀਂ ਛੱਡਿਆ। ਅੱਛਾ ਹਾਂ ਹਾਂ ਰੋਮਾਂਸ ਦਾ ਕਿਉਂਕਿ ਜਿਹੜਾ ਹੈ ਨਾ ਮੈਂ ਕਦੇ ਕਦੇ ਉਹ ਸਾਡੇ ਜਿਹੜੇ ਕਾਮਰੇਡ ਨੇ ਨਾ ਉਹ ਕੱਢਣ ਦੀ ਕੋਸ਼ਿਸ਼ ਕਰਦੇ ਨੇ ਵੀ ਇਨਕਲਾਬ ਕਵਿਤਾ ਲਿਖੀ ਜੇ ਕਵਿਤਾ ਦੇ ਵਿੱਚ ਹੀ ਤੁਹਾਡਾ ਉਹ ਇੱਕ ਮੁਹੱਬਤ ਪਿਆਰ ਜਿਹੜਾ ਹੈ ਜਾਂ ਇੱਕ ਜਜ਼ਬਾ ਹੈ ਉਹ ਸਾਹਮਣੇ ਨਹੀਂ ਆ ਰਿਹਾ ਤਾਂ ਮੈਨੂੰ ਲੱਗਦਾ ਫਿਰ ਉਹ ਬੰਦਾ ਕਵਿਤਾ ਤੱਕ ਹੀ ਰੁਕ ਜਾਂਦਾ। ਫਿਰ ਉਹਨੇ ਦੇਖਿਆ ਚਲੋ ਮੈਂ ਹੁਣ ਕਹਾਣੀ ਲਿਖਦਾ ਕਹਾਣੀ ਨੇ ਵੀ ਉਹਨਾਂ ਦਾ ਘਰ ਪੂਰਾ ਨਹੀਂ ਕੀਤਾ ਫਿਰ ਉਹਨੇ ਕਿਹਾ ਹੁਣ ਚਲੋ ਮੈਂ ਨਾਵਲ ਲਿਖਦਾ ਤੇ ਜੇ ਉਹ ਨਾਵਲ ਜੇ ਤਾਂ ਇਹ ਇੱਕ ਸਫ਼ਰ ਹੈ ਲੰਬਾ ਉਹਨਾਂ ਦਾ ਤੇ ਉਹਨਾਂ ਦੇ ਨਾ ਵੀ ਇਹ ਇੱਕ ਕਵਿਤਾ ਹੈ ਉਹ ਕਦੇ ਕਦੇ ਨਾ ਵੀ ਬਹੁਤ ਰੋਮਾਂਟਿਕ ਹੁੰਦੇ ਤਾਂ ਘਰ 'ਚ ਇਹ ਕਬੂਲ ਉਹਦੇ ਮਤਲਬ ਕਿ ਜ਼ਰੂਰ ਬੋਲਦੇ ਤੇ ਮੈਂ ਉਹ ਤੁਹਾਡੇ ਨਾਲ ਸਾਂਝੇ ਕਰ ਰਿਹਾ ਹੈਗਾ। ਉਹ ਕਹਿੰਦੇ ਲੋਕਾਂ ਵੀ ਇੱਕ ਵਾਰੀ ਅੱਖ ਮੀਚ ਲੈ ਲੋਕਾਂ ਨੇ ਲੋਕ ਸ਼ਬਦ ਤੋਂ ਬਣਾਇਆ ਉਹਨਾਂ ਨੇ ਲੋਕਾਂ ਮੈਨੂੰ ਜਾਰ ਦੇ ਚਵਾਰੇ ਚੜ ਲੈਣ ਦੇ ਲੋਕਾਂ ਵੀ ਇੱਕ ਵਾਰੀ ਅੱਖ ਮੀਚ ਲੈ ਜਾਰ ਦੇ ਚਵਾਰੇ ਚੜ ਲੈਣ ਦੇ ਫੁੱਲ ਮੇਰੇ ਕੋਲ ਖੇਡਦੇ ਫੁੱਲ ਮੇਰੇ ਕੋਲ ਖੇਡਦੇ ਮੈਂ ਤਾਂ ਅੱਗ ਵਾਲੀ ਜਿੰਦ ਵੇ ਹਟਾਵਾਂ ਫੁੱਲ ਮੇਰੇ ਕੋਲ ਖੇਡਦੇ ਵੀ ਮੈਂ ਅੱਗ ਵਾਲੀ ਜਿੰਦ ਹਟਾਵਾਂ ਸਾਗਰਾਂ ਦਾ ਕੰਢਾ ਕੋਲ ਵੇ ਸਾਗਰਾਂ ਦਾ ਕੰਢਾ ਕੋਲ ਵੇ ਕਿਵੇਂ ਇੱਕ ਚੂਲੀ ਮੁੱਖ ਨੂੰ ਮੈਂ ਲਾਵਾਂ ਫੁੱਲ ਮੇਰੇ ਕੋਲ ਖੇਡਦੇ ਮੈਂ ਤਾਂ ਅੱਗ ਵਾਲੀ ਜਿੰਦ ਵੇ ਹੰਡਾਵਾਂ ਸਾਗਰਾਂ ਦਾ ਕੰਢਾ ਕੋਲ ਵੇ ਕਿਵੇਂ ਇੱਕ ਚੂਲੀ ਮੁੱਖ ਨੂੰ ਮੈਂ ਲਾਵਾਂ ਲੋਕਾਂ ਵੀ ਤੇਰੇ ਕੋਲੋਂ ਡਰ ਲੱਗਦਾ ਲੋਕਾਂ ਵੀ ਤੇਰੇ ਕੋਲੋਂ ਡਰ ਲੱਗਦਾ ਮੈਨੂੰ ਸੋਹਣਿਆਂ ਦੇ ਮੇਲੇ ਵਿੱਚ ਵੜ ਲੈਣ ਲੋਕਾਂ ਵੀ ਤੇਰੇ ਕੋਲੋਂ ਡਰ ਲੱਗਦਾ ਮੈਨੂੰ ਸੋਹਣਿਆਂ ਦੇ ਵਿਹੜੇ ਵਿੱਚ ਵੜ ਲੈਣ ਦੇ ਦਿਲ ਦੇ ਪਹਾੜੇ ਵਿੱਚ ਵੇ ਦਿਲ ਦੇ ਪਹਾੜੇ ਵਿੱਚ ਵੇ ਹਾਂ ਇੱਕ ਅੱਗ ਵੇ ਭੜਕਦੀ ਜਾਵੇ ਦਿਲ ਦੇ ਪਹਾੜੇ ਵਿੱਚ ਵੇ ਇੱਕ ਅੱਗ ਵੇ ਭੜਕਦੀ ਜਾਵੇ ਹੌਂਕਾ ਹੌਂਕਾ ਜਿੰਦ ਹੋ ਗਈ ਇਹਨੂੰ ਬੁੱਕਲ ਚ ਕਿਹੜਾ ਵੇ ਬਹਾਵੇ ਇਹਨੂੰ ਬੁੱਕਲ ਚ ਕਿਹੜਾ ਵੇ ਬਹਾਵੇ ਲੋਕਾਂ ਵੇ ਇੱਕ ਭੁੱਖ ਰੂਪ ਦੀ ਲੱਗੀ ਮੈਨੂੰ ਹੁਸਨਾਂ ਦੇ ਕੰਢੇ ਉੱਤੇ ਖੜ ਲੈਣ ਦੇ ਲੋਕਾਂ ਵੇ ਇੱਕ ਵਾਰੀ ਅੱਖ ਮੀਚ ਲੈ ਮੈਨੂੰ ਯਾਰ ਦੇ ਚਵਾਰੇ ਵਿੱਚ ਚੜ ਲੈਣ ਦੇ ਕੌੜਾ ਕੌੜਾ ਕਾਹਨੂੰ ਵੇਖਦਾ ਕੌੜਾ ਕੌੜਾ ਜਿਵੇਂ ਆਪਾਂ ਸ਼ਬਦ ਕਹਿਣਾ ਵੇਖਣ ਨੂੰ ਝਾਕਣਾ ਵੀ ਕੌੜਾ ਕੌੜਾ ਕਿਉਂ ਝਾਕਦਾ ਲੋਕ ਜਿਹੜੀ ਟੋਟੈਲਿਟੀ ਹੈ ਲੁਕਾਈ ਹੈ ਲੁਕਾਈ ਤੋਂ ਲੋਕਾਂ ਸ਼ਬਦ ਬਣੇ ਹਾਂ ਵੀ ਕੌੜਾ ਕੌੜਾ ਕਾਹਨੂੰ ਵੇਖਦਾ ਮੇਰੇ ਨੈਣਾਂ ਵਿੱਚ ਤੱਕ ਕੇ ਸ਼ਰਾਰਤਾਂ ਕੌੜਾ ਕੌੜਾ ਕਾਹਨੂੰ ਵੇਖਦਾ ਮੇਰੇ ਨੈਣਾਂ ਵਿੱਚ ਤੱਕ ਕੇ ਸ਼ਰਾਰਤਾਂ ਜੋਬਣ ਚ ਬੋਲ ਕੰਮ ਦਾ ਇਸ ਕਲਮ ਦੀਆਂ ਹੋਰ ਨੇ ਇਬਾਰਤਾਂ ਲੋਕਾਂ ਵਿੱਚ ਜੁੱਸੇ ਵਿੱਚ ਅੱਗ ਮਗਦੀ ਇਸ ਅੱਗ ਨੂੰ ਤੂੰ ਪਾਰੇ ਵਾਂਗੂ ਹੜ ਲੈਣ ਦੇ ਇੱਕ ਵਾਰੀ ਅੱਖ ਮੀਚ ਲੈ ਮੈਨੂੰ ਯਾਰ ਦੇ ਚਵਾਰੇ ਵਿੱਚ ਕਾਵ ਰੰਗ ਵੀ ਦੇਖ ਲਿਆ ਆਪਾਂ ਹਾਂ ਤੇ ਉਹ ਬੜਾ ਨਾ ਉਹ ਇੱਕ ਉਹਨਾਂ ਨੇ ਲਿਖਿਆ ਵੀ ਉਹ ਇਸੇ ਤਰ੍ਹਾਂ ਹੀ ਨਾ ਇਹ ਜਿਹੜੇ ਅਸਲ 'ਚ ਜਿਹੜੀ ਕਿੱਸਾ ਕੋਈ ਹੈ ਨਾ ਜਿਹੜੀ ਅਣਖੀ ਸਾਹਿਬ ਨੇ ਅਸਲ 'ਚ ਜਦੋਂ ਲਿਖਣਾ ਸ਼ੁਰੂ ਕੀਤਾ ਤਾਂ ਜਿਹੜੀ ਉਹਨਾਂ ਦੀ ਪਹਿਲੀ ਟੈਕਸਟ ਹੈ ਜਿੱਥੋਂ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ
ਉਹਨੂੰ ਲੱਗਿਆ ਵੀ ਮੈਂ ਕੁਛ ਦੋ ਸ਼ਬਦ ਅੱਖਰ ਜੋੜ ਸਕਦਾ ਉਹ ਵਰਸ਼ਾ ਹੀਰ ਹੈ ਕਿਉਂਕਿ ਹੀਰ ਤੋਂ ਬਾਅਦ ਹੀ ਹਾਂ ਉਹ ਸਾਰੀ ਕਿੱਸਾ ਕੋਈ ਉੱਥੇ ਖੜੀ ਹੈ ਉਹਨਾਂ ਦੀ ਉਹਨਾਂ ਨੇ ਜਿੰਨੇ ਵੀ ਨਾਵਲ ਨੇ ਕਹਾਣੀਆਂ ਨੇ ਉਹ ਸਾਰਾ ਵੀ ਬਿਰਤਾਂਤ ਨਰੇਟਿਵ ਬਿਰਤਾਂਤ ਕਿਵੇਂ ਸਿਰਜਣਾ ਉਹ 'ਚ ਸਬਜੈਕਟ ਕਿਵੇਂ ਲੈਣਾ ਉਹ ਕਹਾਣੀ ਨੂੰ ਕਿਵੇਂ ਪੇਸ਼ ਕਰਨਾ ਅਖੀਰ ਦੇ ਤੱਕ ਇਸੇ ਕਰਕੇ ਉਹਨਾਂ ਨੇ ਐਡੇ ਐਡੇ ਜਿਹੜੇ ਨਾਵਲ ਲਿਖੇ ਨੇ ਉਹਨਾਂ ਦੇ ਵਿੱਚ ਉਹ ਇੱਕ ਸੀਗਾ ਵੀ ਜਿਵੇਂ ਉਹਨਾਂ ਨੇ ਕਿਉਂਕਿ ਸ਼ੁਰੂ ਸ਼ੁਰੂ 'ਚ ਉਹਨਾਂ ਨੇ ਬੈਂਤ ਛੰਦ ਦੇ ਵਿੱਚ ਬਹੁਤ ਸਾਰੀਆਂ ਲਿਖੀਆਂ ਤੇ ਫਿਰ ਉਹਨਾਂ ਨੇ ਜਦੋਂ ਸਕੂਲ ਟਾਈਮ ਦੇ ਵਿੱਚ ਮਹਾਰਾਜਾ ਸਟੇਟ ਸੀਗੀ ਪਟਿਆਲੇ ਉਹ ਪੜ੍ਹਦੇ ਸੀ ਮਿੰਦਰਾ ਕਾਲਜ ਤੇ 1954 ਦੇ ਵਿੱਚ ਤੇ ਉਸ ਟਾਈਮ ਉਹ ਉਹਨਾਂ ਨੇ ਇਹ ਕਵਿਤਾਵਾਂ ਸਾਰੀਆਂ ਲਿਖੀਆਂ ਸੀਗੀਆਂ ਤੇ ਉਸ ਸਮੇਂ ਕਵਿਤਾਵਾਂ ਦੇ ਉੱਤੇ ਇੱਕ ਪੋਜ਼ਿਟਿਵ ਗੱਲ ਇਹ ਹੈ ਵੀ ਜਿਹੜੇ ਪੁਰਾਣੇ ਲੋਕ ਨੇ ਨਾ ਉਹਨਾਂ ਦੇ ਉਹਨਾਂ ਤੇ ਫਾਰਸੀ ਦਾ ਬਹੁਤ ਜ਼ਿਆਦਾ ਅਸਰ ਹੈ ਬਿਲਕੁਲ ਇਸ ਕਰਕੇ ਉਹਨਾਂ ਨੇ ਉਹ ਉਸ ਮਾਹੌਲ ਨੂੰ ਉਸ ਕਲਚਰ ਨੂੰ ਉਹਨਾਂ ਨੇ ਸਮਝਿਆ ਉਸ ਦੀਆਂ ਕਹਾਣੀਆਂ ਕਿੱਸੇ ਪੜ੍ਹੇ ਤੇ ਉਹ ਉਹਨਾਂ ਨੂੰ ਇਹ ਇੱਕ ਗੱਲ ਉਹਨਾਂ ਦੇ ਵਿੱਚ ਕਰ ਲਈ ਸੀ ਵੀ ਜੇ ਤੁਹਾਡੀ ਕੋਈ ਗੱਲ ਸੁਣ ਨਹੀਂ ਨਾ ਸਕਦਾ ਤਾਂ ਸੁਣ ਕੇ ਉਹਨੂੰ ਸਵਾਦ ਨਹੀਂ ਆਉਂਦਾ ਫਿਰ ਲਿਖਣ ਦਾ ਵੀ ਕੋਈ ਫਾਇਦਾ ਨਹੀਂ ਗਾ ਇਹ ਬਾਅਦ ਦੀਆਂ ਗੱਲਾਂ ਨੇ ਵੀ ਇਹਦੇ ਚ ਇਨਕਲਾਬ ਨਿਕਲਦਾ ਜਾਂ ਨਹੀਂ ਨਿਕਲਦਾ ਇਨਕਲਾਬ ਨੂੰ ਤਾਂ ਨਿਕਲ ਆਉਂਦਾ ਨਿਕਲ ਜਾਂਦਾ ਉਹਨੂੰ ਪਰ ਇਹ ਤਾਂ ਮੇਨ ਗੱਲ ਇਹ ਆ ਵੀ ਜਿਹੜਾ ਬੰਦਾ ਆਪਣੀ ਗੱਲ ਕਹਿ ਰਿਹਾ ਉਹ ਗੱਲ ਸਾਨੂੰ ਸਮਝ ਆ ਰਹੀ ਹੈ ਕਿ ਨਹੀਂ ਆ ਰਹੀ ਨਹੀਂ ਆ ਰਹੀ ਜੀ ਜੀ ਇਸ ਕਰਕੇ ਜਿਹੜੇ ਤੁਸੀਂ ਹੈਰਾਨ ਹੋਵੋਗੇ ਵੀ ਜਿੰਨਾ ਬੰਦਾ ਜ਼ਿਆਦਾ ਪੜ੍ਹੇਗਾ ਓਨਾ ਹੀ ਬੰਦਾ ਅਣਖੀ ਸਾਹਿਬ ਦੀਆਂ ਲਿਖਤਾਂ ਤੋਂ ਦੂਰ ਜਾਏਗਾ ਅੱਛਾ ਜੀ ਜਿੰਨਾ ਜ਼ਿਆਦਾ ਪੜ੍ਹਿਆ ਲਿਖਿਆ ਬੰਦਾ ਹੋਏਗਾ ਉਹਨਾਂ ਦੀ ਲਿਖਤਾਂ ਤੋਂ ਦੂਰ ਜਾਏਗਾ ਜਿੰਨਾ ਸਿੰਪਲ ਆਦਮੀ ਹੋਏਗਾ ਸਧਾਰਨ ਆਦਮੀ ਹੋਏਗਾ ਓਨਾ ਹੀ ਉਹਨਾਂ ਦੀ ਰਚਨਾਵਾਂ ਨੂੰ ਜ਼ਿਆਦਾ ਸਮਝੇਗਾ ਤੁਹਾਨੂੰ ਮੈਂ ਦੱਸ ਰਿਹਾ ਵੀ ਇਸੇ ਕਰਕੇ ਪੰਜਾਬੀ ਦਾ ਕੋਈ ਲੋਚਕ ਜਿਹੜਾ ਹੈ ਵਿਦਵਾਨ ਜਿਹੜਾ ਹੈਗਾ ਉਹ ਅਣਖੀ ਸਾਹਿਬ ਨੂੰ ਸਮਝ ਨਹੀਂ ਸਕਦਾ ਉਹਦੇ ਪਾਠ ਨੂੰ ਸਮਝ ਸਕਦੇ ਆ ਚੌਦਾਂ ਫਰਵਰੀ ਨੂੰ 15 ਫਰਵਰੀ ਨੂੰ ਮੇਰਾ ਜਨਮ ਦਿਨ ਹੁੰਦਾ ਤੇ 14 ਫਰਵਰੀ ਨੂੰ ਉਹ ਅਲਵਿਦਾ ਸਾਨੂੰ ਕਹਿ ਕੇ ਚਲੇ ਗਏ ਤੇ ਰਾਤ ਦਾ ਟਾਈਮ ਸੀ ਤੇ ਉਸ ਦਿਨ ਉਹ ਨਵਾਂ ਨਾਵਲ ਲਿਖ ਰਹੇ ਸੀਗੇ ਉਹਦਾ ਨਾਂ ਸੀਗਾ ਉਸ ਨਾਵਲ ਦੇ ਕਿਸੇ ਕੋਨੇ 'ਚ ਲਿਖਿਆ ਹੋਇਆ ਸੀ ਬਹੁਤ ਛੋਟੇ ਅੱਖਰਾਂ 'ਚ ਪਿੰਡ ਦੀ ਕਹਾਣੀ ਤੇ ਉਹਨੇ ਚੌਦਾਂ ਫਰਵਰੀ ਨੂੰ ਉਹਨਾਂ ਨੇ ਉਹਦੇ 24 ਕਾਂਡ ਜਿਹੜੇ ਨੇਗੇ ਉਹ ਲਿਖ ਚੁੱਕੇ ਸੀ ਉਹ 25ਵਾਂ ਕਾਂਡ ਸੁਬਾਹ ਉੱਠ ਕੇ ਉਹਨਾਂ ਨੇ ਲਿਖਣਾ ਸੀ ਸਵੇਰੇ ਸੁਬਾਹ ਜਿਹੜੀ ਹੈ ਨਾ ਸ਼ਾਇਰੀ ਉਸ ਟਾਈਮ ਦੇ ਵਿੱਚ ਉਹਨਾਂ ਨੂੰ ਉਹ ਲਿਖਣ ਦਾ ਸ਼ੌਂਕ ਸੀਗਾ ਤੇ ਉਹ ਜਦੋਂ ਨਾਵਲ ਉਹਨਾਂ ਦਾ ਪਬਲਿਸ਼ਰ ਜਿਹੜਾ ਸੀ ਉਹਨਾਂ ਦਾ ਪੱਕਾ ਪਬਲਿਸ਼ਰ ਇੱਕ ਲੋ ਯੂਨੀਸਟਾਰ ਪਬਲੀਕੇਸ਼ਨ ਚੰਡੀਗੜ੍ਹ ਉਹਨਾਂ ਨੇ ਉਹ ਨਾਵਲ ਜੋ ਛਾਪਿਆ ਤਾਂ ਮੈਨੂੰ ਬਹੁਤ ਸਾਰੇ ਬੰਦੇ ਨੇ ਕਿਹਾ ਉਹ ਜਿਵੇਂ ਭੁਲੇਖਾ ਹੁੰਦਾ ਬੰਦੇ ਨੂੰ ਕਿ ਲਓ ਤੁਸੀਂ ਉਹਨਾਂ ਦੇ ਪੁੱਤਰ ਹੋ ਤੇ ਤੁਸੀਂ ਉਹ ਨਾਵਲ ਪੂਰਾ ਕਰੋ ਮੈਂ ਕਿਹਾ ਮੈਂ ਉਹਨਾਂ ਦੇ ਪੁੱਤਰ ਹੋਣ ਦਾ ਹੱਕ ਜ਼ਰੂਰ ਰੱਖਦਾ ਪਰ ਮੈਂ ਉਹਨਾਂ ਦੀ ਕਲਮ ਦਾ ਵਾਰਸ ਨਹੀਂ ਹੈਗਾ ਮੈਂ ਉਹਨਾਂ ਦੀ ਰਚਨਾਵਾਂ ਦਾ ਵਾਰਸ ਹਾਂ ਉਹਦੀ ਜਿਹੜੀ ਭੂਮਿਕਾ ਲਿਖੀ ਮੈਂ ਇਹ ਲਿਖੀ ਵੀ ਰਾਮ ਸਰੂਪ ਪੰਥੀ ਤੁਹਾਡਾ ਇੱਕ ਮਹਿਬੂਬ ਲੇਖ ਸੀਗਾ ਉਹਨੇ ਇਹ ਨਾਵਲ ਲਿਖਣਾ ਸ਼ੁਰੂ ਕੀਤਾ ਸੀ ਉਹਦੇ 24 ਕਾਂਡ ਉਹਨਾਂ ਨੇ ਲਿਖ ਚੁੱਕੇ ਨੇ ਉਹ ਤੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਵੀ ਉਹ ਉਹਨਾਂ ਨੇ ਕਹਾਣੀ ਕਿੱਥੋਂ ਸ਼ੁਰੂ ਕਰਕੇ ਕਿੱਥੇ ਲੈ ਕੇ ਜਾਣੀ ਸੀ ਇਸ ਕਰਕੇ ਇਹ ਤੁਹਾਡੇ ਲਈ ਕੰਪਲੀਟ ਹੈ ਇਹ ਕਿਉਂਕਿ ਜਿਹੜੀਆਂ ਜੁਗਤਾਂ ਸੀਗੀਆਂ ਉਹ ਜੁਗਤਾਂ ਉਹਨਾਂ ਦਾ ਪਾਠਕ ਵਰਗ ਜਾਣਦਾ ਹੈ ਆਲੋਚਕ ਨਹੀਂ ਜਾਣਦਾ ਵਿਦਵਾਨ ਨਹੀਂ ਜਾਣਦਾ ਵਿਦਵਾਨ ਜਿਹੜਾ ਵਿਦਵਾਨ ਹੈ ਨਾ ਉਹ ਤਾਂ ਰੋਜੀ ਰੋਟੀ ਲਈ ਚੁਸਤ ਹੋ ਗਿਆ ਤੇ ਚੁਸਤ ਆਦਮੀ ਰਚਨਾ ਦੀ ਸਮਝ ਤੋਂ ਬਾਹਰ ਹੁੰਦਾ ਉਹਨੂੰ ਸਮਝ ਨਹੀਂ ਹੁੰਦੀ ਤੇ ਉਹ ਮੈਂ ਫਿਰ ਉਹ ਮੈਨੂੰ ਬਹੁਤ ਸਾਰੇ ਬੰਦਿਆਂ ਨੇ ਕਿਹਾ ਫਿਰ ਉਹ ਜਿਵੇਂ ਉਸੇ ਤਰ੍ਹਾਂ ਹੀ ਹੈ ਕੋਈ ਬੰਦਾ ਕਹੇ ਵੀ ਤੁਸੀਂ ਅਣਖੀ ਸਾਹਿਬ ਦਾ ਕੱਲ ਨੂੰ ਜਨਮ ਦਿਨ ਨਹੀਂ ਮਨਾ ਰਹੇ ਮੈਂ ਕਹਿਣਾ ਵੀ ਸਾਡਾ ਤਾਂ ਬਾਪ ਸੀ ਉਹ ਪਿਓ ਸੀ ਅਸੀਂ ਆਪੇ ਉਹਦੇ ਸਾਡਾ ਤਾਂ ਇਹ ਬਹੁਤ ਬੜਾ ਇਹ ਦੁਖਾਂਤ ਹੈ ਵੀ ਮੈਂ
ਬਹੁਤ ਕਦਰ ਕਰਦਾ ਇਸ ਗੱਲ ਦੀ। ਮੈਂ ਸੋਚਦਾ ਸੀਗਾ ਵੀ ਜੇ ਮੇਰੇ ਹੁੱਸੇ ਹੁੰਦਾ ਇਹ ਸਾਰਾ ਧਰਮ ਤਾਂ ਮੈਂ ਅਣਖੀ ਸਾਹਿਬ ਨੂੰ ਦਫਨਾਉਂਦਾ ਤਾਂ ਕਿ ਮੈਂ ਉਹਨਾਂ ਦੀ ਮਜ਼ਾਰ ਤੇ ਜਾ ਕੇ ਰੋ ਤਾਂ ਸਕਦਾ ਸੀ, ਉਹਨਾਂ ਨੂੰ ਜੱਫੀ ਪਾ ਸਕਦਾ ਸੀ, ਉਹਦੇ ਨਾਲ ਗੱਲਾਂ ਕਰ ਸਕਦਾ ਸੀ। ਪਰ ਮੈਂ ਕਿਸ ਤਰ੍ਹਾਂ ਦੇ ਕਲਚਰ ਪੈਦਾ ਹੋਇਆ ਵੀ ਉਹਦਾ ਉਹਨਾਂ ਨੂੰ ਜਲ ਪ੍ਰਵਾਹ ਕਰਦਾ ਤੇ ਜਲ ਪ੍ਰਵਾਹ ਉਹ ਕਹਿਣ ਦਾ ਮਤਲਬ ਇਹ ਹੈ ਵੀ ਉਹ ਤੁਸੀਂ ਉਹ 24 ਕਾਂਡ ਜਿਹੜੇ ਉਹਨਾਂ ਨੇ ਲਿਖੇ ਤਾਂ ਉਹ ਜੁਗਤਾਂ ਉਹ ਜਿਵੇਂ ਹੈ ਨਾ ਵੀ ਜਿਵੇਂ ਇਹ ਕਹਿੰਦੇ ਨੇ ਵੀ ਅੱਖ ਦੀ ਰਮਜਨਾ ਜਾਣੇ ਗੋਲੀ ਮਾਰ ਆਸ਼ਕ ਦੀ, ਜਿਹੜਾ ਅੱਖ ਦੀ ਰਮਜਨਾ ਜਾਣੇ ਗੋਲੀ ਮਾਰ ਆਸ਼ਕ ਦੀ, ਉਹ ਜਿਹੜੇ ਪਾਠਕ ਨੇ ਉਹ ਉਹਨਾਂ ਨਾਲ ਜੁੜੇ ਹੋਏ ਸੀ, ਉਹਨਾਂ ਦੇ ਸਮਝਦੇ ਸੀ ਉਹਨਾਂ ਦੇ ਯੋਗਤਾ ਨੂੰ ਵੀ ਇਹ ਕਹਾਣੀ ਕਿੱਥੋਂ ਸ਼ੁਰੂ ਕਰਕੇ 3 ਜਨਰੇਸ਼ਨ ਦੀ ਕਹਾਣੀ ਸੀ ਉਹਨਾਂ ਨੇ ਤੇ ਉਹ ਹੁਣ 24 ਕਾਂਡ ਦੇ ਵਿੱਚ ਮੈਂ ਉਹ ਅਨਕੰਪਲੀਟ ਹੈ, ਲੇਕਿਨ ਉਸ ਅਨਕੰਪਲੀਟ ਰਚਨਾ ਨੂੰ ਸਾਰਾ ਅਣਖੀ ਸਾਹਿਬ ਜੇ ਪੜੋਗੇ ਤੁਹਾਨੂੰ ਫਿਰ ਉਹ ਅਨਕੰਪਲੀਟ ਰਚਨਾ ਸਮਝੇ। ਪਹਿਲੇ ਨਾਵਲ ਤੋਂ ਲੈ ਕੇ ਸਾਰੇ ਨਾਵਲ ਪੜ੍ਹ ਲਓਗੇ ਨਾ, ਪੜ੍ਹਨ ਤੋਂ ਬਾਅਦ ਫਿਰ ਉਹ ਜਿਹੜੇ ਅਧੂਰਾ ਨਾਵਲ ਪੜੋਗੇ ਫਿਰ ਤੁਹਾਨੂੰ ਲੱਗੂਗਾ ਵੀ ਅਧੂਰਾ ਨਹੀਂ ਇਹ ਪੂਰਾ ਨਾਵਲ ਹੈ। ਸੰਸਾਰ ਛੱਡਿਆ ਤੇ ਉਹ ਲਿਖਦੇ ਲਿਖਦੇ ਉਹਨੇ ਸੰਸਾਰ ਛੱਡਿਆ ਤੇ ਉਹ ਐ ਵੀ ਜੇ ਇਹ ਨਾ ਸਾਰੀ ਜਿਹੜੀ ਗੱਲ ਹੈ ਉਹ ਜੁੜੀ ਹੋਈ ਹੈਗੀ ਬਰਕਤ ਤੇ, ਸਮਝ ਗਿਆ ਨਾ, ਬਰਕਤ ਤੁਹਾਨੂੰ ਕਦੋਂ ਤੁਹਾਨੂੰ ਬਰਕਤ ਕਿਸ ਚੀਜ਼ ਦੀ ਮਿਲਦੀ ਹੈ, ਕਦੋਂ ਪੋਜ਼ਿਟਿਵ ਐਨਰਜੀ ਤੁਹਾਨੂੰ ਮਿਲ ਕੇ ਜਿਹੜੀ ਹੈਗੀ ਤੁਹਾਡੇ 'ਤੇ ਉਹ ਚਿਰਾਗ ਜਲਾਉਂਦੀ ਹੈ, ਕਦੋਂ ਤੁਹਾਡੇ ਘਰ 'ਚ ਚਾਨਣ ਹੁੰਦਾ ਹੈਗਾ, ਹੈ ਨਾ, ਇਹ ਇਹ ਬਹੁਤ ਚੀਜ਼ਾਂ ਸੂਫੀ ਉਹਦੇ ਨਾਲ ਜੁੜੀਆਂ ਹੋਈਆਂ ਨੇ, ਜਿਹਨਾਂ ਕਰਕੇ ਉਹਨਾਂ ਦਾ ਮੈਂ ਇਹ ਜਿਹੜੀ ਤੁਹਾਡੇ ਪਿੱਛੇ ਫੋਟੋ ਲੱਗੀ ਹੈ ਮੇਰੇ ਦੋਸਤ ਨੇਗੇ ਡਾਕਟਰ ਅਮਰਦੀਪ, ਆ ਡਾਕਟਰ ਤਾਂ ਨਹੀਂ ਹੈਗੇ ਵੀ ਅਮਰਦੀਪ ਤੁਹਾਡੇ, ਮੈਂ ਤੁਹਾਨੂੰ ਇੱਕ ਵੈਸੇ ਮੈਨੂੰ ਦੱਸਣਾ ਚਾਹੀਦਾ ਪਰ ਉਹਨਾਂ ਦੀ ਪਹਿਚਾਣ ਇੱਕੋ ਹੀ ਹੈ ਵੀ ਉਹਨਾਂ ਦਾ ਗਾਣਾ ਬੜਾ ਤੁਹਾਡੇ ਪਾਪੂਲਰ ਹੋਇਆ ਜਦੋਂ ਸਿੱਲੀ ਸਿੱਲੀ ਆਉਂਦੀ ਹੈ ਹਵਾ ਜਦੋਂ ਕੋਈ ਰੋਂਦਾ ਹੋਵੇਗਾ। ਹਾਂ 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 ਅੱਛਾ ਕੀ ਨਾਮ ਹੈ ਜੀ? ਹਾਂ ਅਮਰਦੀਪ ਗਿੱਲ। ਹਾਂ ਹਾਂ ਇਹ ਜਿਹੜੇ ਤੁਹਾਡੇ ਫੋਟੋ ਖਿੱਚੀ ਹੋਈ ਹੈ ਉਹ 14 ਫਰਵਰੀ ਨੂੰ ਪੂਰੇ ਹੋਏ ਨੇ ਤੇ 14 ਜਨਵਰੀ ਦੀ ਫੋਟੋ ਹੈ ਜਿਹੜੀ ਤੁਹਾਡੇ ਪਿੱਛੇ ਖਿੱਚੀ ਹੋਈ ਹੈ ਉਹਨਾਂ ਨੇ। ਚੌਦਾਂ ਜਨਵਰੀ 2010 ਦੀ ਫੋਟੋ ਹੈ ਤੇ 14 ਫਰਵਰੀ ਨੂੰ ਸਾਥੋਂ ਰੁਖਸਤ ਚਲੇ ਗਏ ਹੋ ਜੀ, ਮਤਲਬ ਕਿ ਜਿਹੜੀ ਇਹ ਤੁਹਾਡੀ ਫੋਟੋ ਹੈ ਸਾਨੂੰ ਹੱਸਦੀ ਫੋਟੋ ਦੇ ਕੇ ਮਲਿਕ ਸਾਹਿਬ ਇਹਨਾਂ ਦੇ ਯਾਨੀ ਕਿ ਨਾ ਕੋਠੇ ਖੜਕ ਸਿੰਘ ਨੂੰ ਯਾਨੀ ਕਿ ਇਹਨਾਂ ਨੂੰ ਭਾਰਤ ਸਰਕਾਰ ਤੋਂ ਅਵਾਰਡ ਮਿਲਿਆ ਸੀ ਨਾ ਤੇ 10 ਭਾਸ਼ਾਵਾਂ ਚ ਇਹ ਅਨੁਵਾਦ ਹੋਇਆ ਤੇ ਇੰਗਲਿਸ਼ ਵੀ ਹੋਇਆ ਇਹ। ਅੱਛਾ ਹਾਂਜੀ ਇੰਗਲਿਸ਼ ਵੀ ਇਹਦੇ ਯਾਨੀ ਕਿ ਇੰਗਲਿਸ਼ ਚ ਕਰ ਲਓ ਤੁਸੀਂ ਤੇ ਇਹ ਤੁਹਾਡਾ ਉਰਦੂ ਚ ਵੀ ਆਇਆ। ਹਾਂ ਉਰਦੂ ਚ ਵੀ ਆਇਆ 10 ਭਾਸ਼ਾਵਾਂ ਚ ਹੋਇਆ ਜਾਮੀਆਂ ਔਰ ਕਈ ਕੀ ਜਿਹਨਾਂ ਨੇ ਅਨੁਵਾਦ ਕੀਤਾ ਹੈ ਕਈ ਕੀ ਐਡੀਸ਼ਨ ਇਹਨਾਂ ਦੇ ਹਰ ਇੱਕ ਭਾਸ਼ਾ ਦੇ ਯਾਨੀ ਕਿ ਨਿਕਲੇ ਹਨ ਕੋਠੇ ਸੜ ਯਾਨੀ ਕਿ ਭਾਸ਼ਾ ਸ਼ਾਇਦ ਚਾਰੇ ਦੀ ਬਹੁਤ ਇਹਦਾ ਚਲੋ ਤੁਸੀਂ ਬਹੁਤ ਅੱਜ ਸਾਰਾ ਤੁਹਾਡਾ ਟਾਈਮ ਵੀ ਅਸੀਂ ਲਿਆ ਤਾਂ ਸਰ ਬੜਾ ਅੱਛਾ ਲੱਗ ਰਿਹਾ ਤੁਹਾਡੀ ਗੱਲ ਸੁਣ ਕੇ ਤੁਸੀਂ ਡਾਕਟਰ ਸਾਹਿਬ ਕਾਨਫਰੰਸ ਤੇ ਉਹ ਜਿਹੜੀ ਤਰ੍ਹਾਂ ਸੀ ਤੁਹਾਡੀ ਜਿਹੜੀ ਗੁਫ਼ਤਗੂ ਇਹਨਾਂ ਸਲਸਲੇ ਸੀ ਕਿ ਕੱਟੀ ਹੈ ਨਾ ਲੇਕਿਨ ਵਕਤ ਚੱਲ ਰਿਹਾ ਨਾ ਉਹ ਕੋਈ ਨੈਟਵਰਕ ਕਿ ਅਰੀ ਇਹਨਾਂ ਸਾਹਿਬ ਦਾ ਵੀ ਸ਼ਾਇਦ ਨਾ ਖਤਮ ਹੋ ਗਿਆ ਮੋਬਾਈਲ ਦੀ ਬੈਟਰੀ ਤੇ ਮੈਂ ਉਹਨਾਂ ਦਾ ਆਪਣੇ ਸਾਰੇ ਦੋਸਤਾਂ ਦਾ ਧੰਨਵਾਦੀ ਹਾਂ ਕਿ ਤੁਸੀਂ ਟਾਈਮ ਦਿੱਤਾ ਔਰ ਖਾਸ ਤੌਰ ਤੇ ਜਗਦੀਪ ਜੀ ਦਾ ਕਿਉਂਕਿ ਅਸੀਂ ਦੋਵੇਂ ਚਾਹੁੰਦੇ ਸਾਂ ਕਿ ਤੁਹਾਨੂੰ ਮਿਲੀਏ ਡਾਕਟਰ ਕ੍ਰਾਂਤੀਪਾਲ ਔਰ ਉਹਨਾਂ ਕ੍ਰਾਂਤੀ ਸਾਹਿਬ ਜੀ ਬੜੀ ਬਾਰਿਸ਼ ਸੀ ਤੇ ਤੁਹਾਨੂੰ ਬੜਾ ਸਾਹਿਬ ਜੀ ਇੱਕ ਸਾਂਝ ਜੁੜੀ ਅਣਖੀ ਸਾਹਿਬ ਦੇ ਹਵਾਲੇ ਨਾਲ ਜੀ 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 ਆਏਗੀ ਔਰ ਬੇਅੰਤ ਬਾਲੀਆ ਵੀ ਜਿਹੜੇ ਕੰਮ ਕਰ ਰਹੇ ਨੇ ਇਹ ਕਰਦੇ ਰਹਿਣ ਸਾਡੀਆਂ ਦੁਆਵਾਂ ਇਹਨਾਂ ਲਈ ਤੇ ਕੱਲ ਤੱਕ ਦੇ ਪ੍ਰੋਗਰਾਮ ਨੂੰ ਇਜਾਜ਼ਤ ਚਾਹਾਂਗਾ ਜੀ ਤੁਹਾਡੇ ਕੋਲੋਂ ਪ੍ਰਧਾਨ ਮਿਲਦੇ ਖਤਮ ਕਰੀਏ ਦੋ ਚਾਰ ਗੱਲਾਂ ਜਿਸ ਟਾਈਮ ਮੈਨੂੰ ਮਿਲਿਆ ਸੀ ਨਾ ਡਹਾ ਅਵਾਰਡ ਤੇ ਉਹਦਾ ਮੈਂ ਕੋਈ ਦੋ ਗੱਲਾਂ ਕੀਤਾ ਸੀ ਤੇ ਉਹਨਾਂ ਨੂੰ ਮੈਂ ਅੱਗੇ ਕਾਰਨ ਕਰਨਾ ਚਾਹ ਰਿਹਾ ਕਿ ਸਾਡੀ ਜਿਹੜੀ ਮਾਂ ਬੋਲੀ ਪੰਜਾਬੀ ਜ਼ੁਬਾਨ ਦੀ ਜਿਹੜੀ ਸਾਂਝ ਹੈ ਨਾ
ਉਹ ਤੁਰਦਰ ਗਾਓ ਸਾਡੇ ਹਿੱਸੇ ਵਿੱਚ ਆਈ ਹੈ। ਇਹ ਬੜੀ ਪੱਕੀ ਤੇ ਪੀੜੀ ਹੈ। ਅਸੀਂ ਜਿੱਥੇ ਵੀ ਵਸੀਏ, ਸਾਡਾ ਜਿਹੜਾ ਵੀ ਮਜ਼ਹਬ ਹੋਵੇ, ਜਿਹੜਾ ਵੀ ਜਗ੍ਹਾ ਹੋਵੇ, ਸਾਡੀ ਮਾਂ ਬੋਲੀ ਪੰਜਾਬੀ ਸਾਡੇ ਵਿਚਕਾਰ ਉਹ ਮੁਸ਼ਤਰਕਾ ਚੀਜ਼ ਹੈ ਜਿਹੜੀ ਸਾਨੂੰ ਰਹਿੰਦੀ ਦੁਨੀਆਂ ਤੱਕ ਆਪਸ ਵਿੱਚ ਜੋੜਦੀ ਰਹੇਗੀ। ਇਸ ਹਵਾਲੇ ਨਾਲ ਮੇਰਾ ਮਤਲਬ ਪੰਜਾਬੀ ਦੇ ਵਧਾ ਤੇ ਪੰਜਾਬੀ ਦੇ ਬੜੋਤਰੀ ਲਈ ਇੱਧਰੋਂ ਜਾਂ ਉੱਧਰੋਂ ਜਿਹੜਾ ਬੰਦਾ ਵੀ ਕੋਈ ਕੰਮ ਕਰੇਗਾ ਉਹ ਸਾਡੇ ਸਿਰ ਮੱਥੇ। ਸਾਨੂੰ ਖੁਸ਼ੀ ਹੈ ਕਿ ਜਨਾਬ ਰਾਮ ਸਰੂਪ ਅਨਖੀ ਹੋਰੀ ਪੰਜਾਬੀ ਕਹਾਣੀ ਨਾਂ ਦਾ ਪਰਚਾ ਲਗਭਗ 10-12 ਸਾਲ ਤਾਈਂ ਛਾਪ ਕੇ ਮਾਂ ਬੋਲੀ ਦੀ ਸੇਵਾ ਕਰਦੇ ਰਹੇ। ਉਸ ਤੋਂ ਬਾਅਦ ਉਹਨਾਂ ਦੇ ਸਪੁੱਤਰ ਜਨਾਬ ਪ੍ਰੋਫੈਸਰ ਡਾਕਟਰ ਕ੍ਰਾਂਤੀ ਪਾਲ ਨੇ ਆਪਣੇ ਪਿਓ ਦੇ ਮਿਸ਼ਨ ਨੂੰ ਜਾਰੀ ਰੱਖਿਆ। ਡਾਕਟਰ ਪ੍ਰੋਫੈਸਰ ਕ੍ਰਾਂਤੀ ਪਾਲ ਸਾਹਿਬ ਨੇ ਪੰਜਾਬੀ ਕਹਾਣੀ ਦਾ 100ਵਾਂ ਸ਼ਮਾਰਾ ਛਾਪ ਕੇ ਸੈਂਚਰੀ ਮੁਕੰਮਲ ਕੀਤੀ ਹੈ ਤੇ ਹੈਟਸ ਆਫ ਟੂ ਪ੍ਰੋਫੈਸਰ ਕ੍ਰਾਂਤੀ ਪਾਲ ਸਾਹਿਬ। ਤੇ ਅੱਗੇ ਆਜ਼ਮ ਮਲਕ ਸਾਹਿਬ ਨੇ ਪੜਿਆ ਸ਼ੇਰ, ਮੈਂ ਵੀ ਪੜਾਂਗਾ ਕਿ ਵਾਰਿਸ ਸ਼ਾਹ ਉਹ ਸਦਾ ਹੀ ਜਿਉਂਦੇ ਨੇ ਜਿਹਨਾਂ ਕੀਤੀਆਂ ਨੇ ਕਮਾਈਆਂ ਨੇ। ਰਾਮ ਸਰੂਪ ਅਨਖੀ ਹੋਰਾਂ ਪੰਜਾਬੀ ਕਹਾਣੀ ਲਿਖ ਕੇ ਤੇ ਪੰਜਾਬੀ ਕਹਾਣੀ ਨਾਂ ਦਾ ਪਰਚਾ ਛਾਪ ਜਿਹੜੀ ਕਮਾਈ ਕੀਤੀ ਹੈ ਉਹ ਰਹਿੰਦੀ ਦੁਨੀਆਂ ਤੱਕ ਵਡਿਆਈ ਜਾਂਦੀ ਰਹੇਗੀ। ਤੇ ਉਹਨਾਂ ਦੀ ਦੂਜੀ ਵੱਡੀ ਕਮਾਈ ਉਹਨਾਂ ਦੇ ਸਪੁੱਤਰ ਪ੍ਰੋਫੈਸਰ ਕ੍ਰਾਂਤੀ ਪਾਲ ਸਾਹਿਬ ਨੇ, ਜਿਹਨਾਂ ਨੇ ਆਪਣੇ ਪਿਤਾ ਜੀ ਦੇ ਕੀਤੇ ਹੋਏ ਕੰਮ ਦੀ ਨਾ ਸਿਰਫ ਸਾਂਭ ਸੰਭਾਲ ਕੀਤੀ ਹੈ ਸਗੋਂ ਉਹਨੂੰ ਹੋਰ ਅੱਗੇ ਵਧਾਇਆ। ਉਹਦੇ ਲਈ ਪੰਜਾਬੀ ਕਾਲ ਨਾਲ ਜੁੜੇ ਹੋਏ ਸਾਰੇ ਲੋਕਾਂ ਨੂੰ ਉਹਨਾਂ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ। ਤੇ ਆਖਿਰ ਤੇ ਮੇਰੀ ਡਾਕਟਰ ਪ੍ਰੋਫੈਸਰ ਸਾਹਿਬ ਨਾਲ ਇੱਕ ਬੇਨਤੀ ਹੈ ਕਿ ਇਹ ਸਾਰੀਆਂ ਕਹਾਣੀਆਂ ਤਾਂ ਜ਼ਾਹਿਰ ਹੈ ਕਿ ਉਹ ਨਹੀਂ ਛਾਪ ਸਕਦੇ, ਸ਼ਾਇਦ ਛਾਪ ਵੀ ਸਕਦੇ ਨੇ, ਤੇ ਜਿਹੜੇ ਸਾਡੇ ਗੁਰਮੁਖੀ ਨਹੀਂ ਜਾਣਦੇ, ਸ਼ਾਹਮੁਖੀ ਜਾਣਦੇ ਨੇ, ਉਹਨਾਂ ਲਈ ਆਪਦੇ ਪਿਤਾ ਜੀ ਰਾਮ ਸਰੂਪ ਅਨਖੀ ਸਾਹਿਬ ਹੋਰਾਂ ਦੀ ਵਧੀਆ ਕਹਾਣੀਆਂ ਦੀ ਇੱਕ ਚੋਣ ਛਾਪ ਕੇ ਸ਼ਾਹਮੁਖੀ ਵਿੱਚ ਜ਼ਰੂਰ ਚੁਕਵਾਉਣ, ਤਾਂ ਕਿ ਅਸੀਂ ਜਿਹੜੇ ਇੱਥੋਂ ਦੇ ਬਹੁਤ ਸਾਰੇ ਲੋਕ ਨੇ ਉਹ ਵੀ ਉਹਨਾਂ ਦੀਆਂ ਕਹਾਣੀਆਂ ਦਾ ਚਸ ਜਿਹੜਾ ਹੈ ਨਾ ਉਹ ਮਾਣ ਸਕਣ। ਬਾਕੀ ਇਹ ਪ੍ਰੋਗਰਾਮ ਸ਼ਿਰਕਤ ਕਰਕੇ ਬੜਾ ਮਜ਼ਾ ਆਇਆ, ਬੜਾ ਘਰੇਲੂ ਜਿਹਾ ਮਾਹੌਲ ਤੇ ਸਾਰੇ ਜੀ ਆਪਦੇ ਚੰਗੀ ਗੱਲਬਾਤ। ਮੈਂ ਤਾਂ ਮੇਰੇ ਸੰਘੂ ਸਾਹਿਬ ਤਾਂ ਹਮੇਸ਼ਾ ਹੀ ਰਹਿੰਦੇ ਨੇ ਆਨਲਾਈਨ ਮੁਕਤੇ ਪ੍ਰੋਗਰਾਮ ਵਿੱਚ, ਮੈਂ ਤਾਂ ਪਹਿਲੀ ਵਾਰ ਆਇਆ ਤੇ ਬੜਾ ਵਧੀਆ ਕੰਮ ਹੈ, ਸਵਾਦੀ ਕੰਮ ਹੈ। ਮੈਨੂੰ ਖਿਆਲ ਹੈ ਮੈਨੂੰ ਟੱਚ ਮੋਬਾਈਲ ਲੈਣਾ ਪਾਇਆ, ਮੈਨੂੰ ਵੀ ਇੱਛਾ ਸੰਘੂ ਸਾਹਿਬ ਦਾ ਟੱਚ ਮੋਬਾਈਲ ਹੈ ਤੇ ਮਜ਼ਾ ਆਇਆ ਗੱਲਾਂ ਕਰਕੇ ਸੁਣ ਕੇ, ਤੇ ਇਵੇਂ ਲੱਗਿਆ ਜਿਵੇਂ ਇੱਕ ਪਰਿਵਾਰ ਹੁੰਦੇ ਹਾਂ ਅਸੀਂ, ਇੱਕ ਖਾਨਦਾਨ ਚੋਂ, ਇੱਕ ਘਰ ਦੇ ਜੀਆਂ। ਤੇ ਮੈਨੂੰ ਡਾਕਟਰ ਕ੍ਰਾਂਤੀ ਪਾਲ ਦੇ ਵਿੱਚ ਜਿਹੜਾ ਬੰਦਾ ਛੁਪਿਆ ਨਜ਼ਰ ਆਇਆ, ਮੈਂ ਉਹ ਨਹੀਂ ਕਹਿਣਾ ਚਾਹੁੰਦਾ ਕਿ ਇਹਨਾਂ ਵਾਸਤੇ ਪ੍ਰੋਬਲਮ ਬਣ ਜਾਏ ਦੀ, ਵੈਸੇ ਉਹ ਦਲੇਰ ਬੰਦੇ ਨੇ, ਉਹਨਾਂ ਨੂੰ ਡਰ ਕੋਈ ਨਹੀਂ, ਤੇ ਮਾਸ਼ਾਅੱਲਾ ਬਹੁਤ ਮੁਸੀਬਤ ਸੋਚ ਇਹਨਾਂ ਦੀ, ਬੜੀ ਹੀ ਇਹਨਾਂ ਦੀ ਗੱਲਾਂ ਸੁਣ ਕੇ ਬਹੁਤ ਲੁਤਫ ਆਇਆ ਤੇ ਇਵੇਂ ਸਮਝੋ ਵੀ ਕਮਾਲ ਹੋ ਗਿਆ ਸੀ ਦੇਵੀ ਤੇ ਸਾਰੇ ਮੁਹੱਬਤ। ਅਲੀ ਅਕਬਰ ਅਹਿਮਦ ਸਾਹਿਬ ਦੀ ਗੱਲਬਾਤ ਤੋਂ ਬਾਅਦ ਅਸੀਂ ਇਜਾਜ਼ਤ ਚਾਹਾਂਗੇ ਤੇ ਕੱਲ੍ਹ ਤੱਕ ਲਈ ਆਪਣੇ ਮਜ਼ਮਾਨਾਂ ਦਾ ਤੁਹਾਨੂੰ ਇਜਾਜ਼ਤ ਦਿਓ। ਸਾਰੇ ਦੋਸਤਾਂ ਦਾ ਧੰਨਵਾਦ, ਸੁਝਾਵਾਂ ਦਾ ਬਹੁਤ ਸ਼ੁਕਰੀਆ ਕਿ ਤੁਸੀਂ ਇੰਨਾ ਟਾਈਮ ਦਿੱਤਾ, ਔਰ ਬਹੁਤ ਹੀ ਬੜਾ ਲੁਤਫ ਆਇਆ ਜਿਸ ਮਹਿਫਲ ਦਾ। ਅੱਲਾ ਬੇਲੀ, ਬਹੁਤ ਬਹੁਤ ਸ਼ੁਕਰੀਆ।